पंजाब नूं मसलियां दा हल चाहीदा पर सियासत इन्हां मसलियां वल ध्यान देण दी बजाए सीएम फेस वल ज़्यादा ध्यान दे रही है। मैं केपी सिंह टू द पॉइंट वे तुहाडा सब दा स्वागत करदा। जे सीएम फेस ते घमसान मचा होया तो कल्ला कांग्रेस पार्टी दा नहीं आम आदमी पार्टी दा भी है ते अकाली दल दे विच इह घमसान शायद बड़ा मायने नहीं रखता क्योंकि उन्हां दा नां ऐलान के भी चेहरा ऐलानिया होया तुहाडे सामने पिया होया। बीजेपी का चेहरा किहड़ा होगा होर पार्टियां किहड़ा चेहरा होगा वो सवाल इस करके छोटे हो जाते हैं क्योंकि कांग्रेस की सरकार है पंजाब दे विच ते कांग्रेस लिए सवाल वड्डा इस करके हो जाता कि कैप्टन अमरिंदर सिंह की मुखालफत करन दे विचाले नवजोत सिंह सिद्धू का नाम बहुत वड्डे तरीके नाल पेश किया जा रहा है। तो जदों ये पेश किया तो साबका क्रिकेटर तो बाद साबका हाकी कप्तान ने कमान सांभ ली। प्रगट सिंह ने जवाब देने शुरू कर दिए। हरीश रावत को जो सवाल किया गया तो हरीश रावत को हुण समझ आया कि बयान देना की सी दे की दिता। हरीश रावत के थोड़े बहुत सुर बदले नज़र आए हैं पर यह सुर क्यों बदले है हरीश रावत किहड़ी राजनीति खेड़ के सवाल ये भी है क्या? पर नवजोत सिंह सिद्धू ने जिस तरीके ने मुद्दे चुके है उन्होंने मुद्दों का जवाब कौन नहीं दे रहा तो क्यों नहीं दिता जा रहा सवाल यह भी होना चाहिए। असं वड्डा सवाल ये पूछांगे 2022 लई कैप्टन वाला घमसान क्यों? प्रगट सिंह हरीश रावत नवजोत सिंह सिद्धू की कह रहे हैं पहला सुन लिया। देखो वैसे तो बहुत सुलझे हुए साढ़े लीडर है पंजाब के इंचार्ज आ हरीश रावत जी क्योंकि दो महीने पहला ये जिहड़ी खड़गे कमेटी बनी सी जिहदे विच असी सारे पेश भी होए सी ते उदों ये डिसाइड होया सी भी ये जिहड़ियां चोणां हैगियां ये मिसेज सोनिया गांधी जी और राहुल गांधी जी दी अगवाई विच लड़ियां जाणगियां। ये तो हुण रावत जी दस सकदे आ भी ये जिहड़ियां चोणां जिहड़ियां कैप्टन अमरिंदर सिंह दे जे उहनां दी अगवाई दे विच लड़नियां ते डिसीजन कदों होया। आज इहदी जहाँ तक फेस का सवाल है बिल्कुल साफ सी बात है कांग्रेस के अंदर लोग सोनिया जी राहुल जी प्रियंका जी हमारे पास अखिल भारतीय फेस हैं और जो स्थानीय फेस भी हैं उनमें कैप्टन अमरिंदर सिंह जी हैं नवजोत सिंह सिद्धू जी हैं और खुद प्रगट सिंह जी जो हैं वो भी एक फेस हैं वो हॉकी के कैप्टन हैं हमारे हम उनको भी आगे रखेंगे और बहुत सारे लोग हैं उनको आगे रखेंगे। उसमें थोड़ा सा जल्दी विचलित होने की किसी को आवश्यकता नहीं। और एक दिन के सैशन के किन्ने ही मसले ने पंजाब के लोगों की जिंदगी बेहतर करन दे नाल जुड़े हुए वो हल नहीं हुए। मैं मंग करदा कि गुरु साहब की याद के पांच सत्त दिन का सैशन होवे जिथे होर अहम मसलियां दे नाल ये तरजीह दिती जावे कि जिस तरह असी SVIL दे खिलाफ डट के एक कानून लियांदा सीगा टर्मीनेशन का और पंजाब का बूंद पानी देण तों अनजस्टिफाइड इनकार करता सी उस तरह एक टर्मीनेशन का कानून लियांदा जावे पंजाब टर्मीनेशन ऑफ PPAs एक्ट जिहदे नाल बड़ा सवाल इस डिबेट के असं ये पूछ रहे हैं पंजाब मुख्यमंत्री के चेहरे ते घमसान विचाले मुद्दे कितने ने असल सवाल यही है इस सवाल पर बहस होगी। प्रोफेसर मनजीत सिंह पोलिटिकल एनालिस्ट ने प्रोफेसर मनजीत सिंह बहुत स्वागत है। प्रिंस खुल्लर कांग्रेस स्पोक्सपर्सन है खुल्लर साहब थोड़ा बहुत स्वागत है। अहबाब सिंह गरेवाल आम आदमी पार्टी स्पोक्सपर्सन है अहबाब सिंह गरेवाल थोड़ा बहुत स्वागत है। हरजीत भुल्लर श्रोमणी अकाली दल स्पोक्सपर्सन है हरजीत भुल्लर थोड़ा बहुत स्वागत है। प्रिंस खुल्लर साहब प्रगट सिंह ने हाकी चक ली तो रावत साहब कहते प्रगट सिंह भी चेहरा हो सकते हैं क्या मैं गलत सुन लिया सर? गल ये है कि पी जी पहलों तो तुहानू और सारे स्रोतियां नू तुहाडा देख रहे टीवी सारयां नू जन्माष्टमी दी बहुत बहुत मुबारक तुहानू भी बहुत मुबारक जी तुहानू बहुत मुबारक थैंक यू। के पी जी गल प्रगट सिंह वाली गल चुक ली जदों प्रेस अच्छा प्रगट सिंह ने हाकी नहीं चकी आप चलो ठीक है
ਅਤੇ ਜਿਹੜਾ ਨਵਜੋਤ ਸਿੰਘ ਸਿੱਧੂ ਨੇ ਕ੍ਰਿਕਟ ਵਾਲਾ ਬੈਟ ਚੱਕਿਆ ਹੋਇਆ ਸੀਗਾ ਅਤੇ ਰਾਵਤ ਸਾਹਿਬ ਨੇ ਕੈਪਟਨ ਸਾਹਿਬ ਦੇ ਹੱਕ ਵਿੱਚ ਕਿਉਂ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਸੀਗੇ? ਦੇਖੋ ਕੇਪੀ ਜੀ, ਜੋ ਪਿੱਛੇ ਗੱਲਾਂ ਚੱਲੀਆਂ ਨੇ, ਤੁਸੀਂ ਥੋੜਾ ਜਿਹਾ ਇੱਕ ਮਿੰਟ ਮੈਨੂੰ ਸਮਾਂ ਦੇਣਾ। ਜੋ ਪਿੱਛੇ ਗੱਲਾਂ ਚੱਲੀਆਂ, 3 ਕੈਬਨਿਟ ਮੰਤਰੀ ਪਹਿਲਾਂ ਅੱਗੇ ਆ ਗਏ ਜੀ, ਆਪਾਂ ਅਗਵਾਈ ਬਦਲਣੀ, ਆਪਾਂ ਸਾਨੂੰ ਭਰੋਸਾ ਨਹੀਂ ਹੈ, ਜੋ ਗੱਲਾਂ ਪਿੱਛੇ ਚੱਲੀਆਂ ਉਸ ਤੋਂ ਬਾਅਦ ਉਹ ਦੇਹਰਾਦੂਨ ਗਏ, ਸਾਰਾ ਗਿਆ। ਦੇਖੋ ਸੈਂਟਰ ਲੀਡਰ ਜਿਹੜੀ ਸਾਡੇ ਹਾਈਕਮਾਂਡ ਜਾਂ ਕਾਂਗਰਸ ਕਮੇਟੀ ਦੇ ਪ੍ਰੈਜ਼ੀਡੈਂਟ ਸ਼੍ਰੀਮਤੀ ਸੋਨੀਆ ਗਾਂਧੀ ਕੈਬਨਿਟ ਮੰਤਰੀ ਗੁੱਸੇ ਹੋਏ ਸੀਗੇ ਉਹ ਟਵਿਸਟ ਕਰਦੇ ਪਏ ਆ, ਜਾਂ ਪ੍ਰਗਟ ਸਿੰਘ ਨੇ ਉਹ ਸਾਰੇ ਟਵਿਸਟ ਵਾਲੀ ਗੇਮ ਹੈ ਉਹਨੂੰ ਸਿੱਧੇ ਰਾਹ ਪਾਤੀ ਜਿਹੜੀ ਹਾਕੀ ਦੀ ਸਟਿੱਕ ਦੇ ਨਾਲ ਹੈ ਜਿਹੜੀ ਡੀ ਵਾਲ ਗੋਲ ਬਾਲ ਕਰਤੀ ਆ? ਕੁਲਰ ਸਾਹਿਬ, ਗੱਲ ਇਹ ਆ, ਪ੍ਰਗਟ ਸਾਹਿਬ ਵੀ ਥੋੜੇ ਜਿਹੇ ਇਮੈਚਿਓਰ ਗੱਲ ਕਰਦੇ ਨੇ। ਪ੍ਰਗਟ ਸਾਹਿਬ ਇਹਨੇ ਸੀਨੀਅਰ ਲੀਡਰ ਨੇ ਕਪਤਾਨੀ ਕੀਤੀ ਹਾਕੀ ਟੀਮ ਦੀ, ਹੁਣ ਜਨਰਲ ਸੈਕਟਰੀ ਨੇ ਕਾਂਗਰਸ ਕਮੇਟੀ ਦੇ ਪੰਜਾਬ ਦੇ ਆਰਗੇਨਾਈਜੇਸ਼ਨ ਜਨਰਲ ਸੈਕਟਰੀ ਨੇ, ਇਹੋ ਜਿਹੀਆਂ ਗੱਲਾਂ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਕਿ ਆਪਾਂ ਜਿਹੜਾ ਜਨਰਲ ਸੈਕਟਰੀ ਪੰਜਾਬ ਪ੍ਰਭਾਰੀ ਨੇ ਕਾਂਗਰਸ ਦੇ ਐਕਸ ਸੀਐਮ ਨੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਆਪਾਂ ਉਹਨਾਂ ਦੇ ਵਿਰੋਧ ਤੇ ਇਹੋ ਜਿਹੀ ਗੱਲਬਾਤ ਕਰੀਏ। ਪਾਰਟੀ ਦੀ ਲਾਈਨ ਦੇ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ ਪ੍ਰਗਟ ਸਿੰਘ ਜੀ ਨੂੰ। ਅੱਛਾ, ਪ੍ਰਗਟ ਸਿੰਘ ਜੀ ਲਾਈਨ ਆ ਜਿਹੜੀ ਕ੍ਰੋਸ ਕਰ ਰਹੇ ਆ, ਫਾਊਲ ਦੇ ਦਿਓ ਪ੍ਰਗਟ ਸਿੰਘ ਨੂੰ। ਨਹੀਂ ਉਹ ਤਾਂ ਦੇਖੋ, ਉਹ ਤੇ ਮੈਂ ਨਹੀਂ ਕਰ ਸਕਦਾ ਨਹੀਂ, ਉਹ ਤੇ ਹਾਈ ਕਮਾਂਡ ਉਹ ਰਾਵਤ ਸਾਹਿਬ ਆ ਰਹੇ ਨੇ, ਉਹਨਾਂ ਨੂੰ ਸੁਣਨਗੇ ਜੋ ਹਾਈ ਕਮਾਂਡ। ਨਹੀਂ ਪ੍ਰਗਟ, ਹੁਣ ਪ੍ਰਗਟ ਸਿੰਘ ਹਰਾਂ ਨੂੰ ਯੈਲੋ ਕਾਰਡ ਦਿਖਾਉਣਾ, ਗ੍ਰੀਨ ਕਾਰਡ ਦਿਖਾਉਣਾ, ਰੈੱਡ ਕਾਰਡ ਦਿਖਾਉਣਾ, ਕਿਹੜਾ ਕਾਰਡ ਦਿਖਾਉਣਾ ਕੈਪਟਨ ਸਾਹਿਬ ਨੇ? ਦੇਖੋ ਮੇਰਾ ਤੇ ਉਹਨਾਂ ਕਦ ਨਹੀਂ ਹੈਗਾ ਜੀ ਕਿ ਮੈਂ ਕਿਸੇ ਨੂੰ ਗ੍ਰੀਨ ਜਾਂ ਯੈਲੋ ਜਾਂ ਰੈੱਡ ਕਾਰਡ ਦਿਖਾ ਸਕਾਂ। ਕੇਪੀ ਜੀ, ਮੈਂ ਤਾਂ ਤੁਹਾਨੂੰ ਪਾਰਟੀ ਦੀ ਗੱਲ ਦੱਸ ਰਿਹਾ ਕਿ ਅਸੀਂ ਤੇ ਪਾਰਟੀ ਦੇ ਸਿਪਾਹੀ ਆ, ਜਿਹੜਾ ਕੋਈ ਪਾਰਟੀ ਨੂੰ ਚੰਗਾ ਕੰਮ ਕਰੂਗਾ ਉਹਦੀ ਸ਼ਲਾਘਾ। ਪ੍ਰਿੰਸ ਕੁਲਰ ਸਾਹਿਬ, ਪ੍ਰਗਟ ਸਿੰਘ ਦਾ ਇੱਕ ਬਿਆਨ ਹੈ ਉੱਤਰ, ਪ੍ਰਗਟ ਸਿੰਘ ਦਾ ਇੱਕ ਬਿਆਨ ਹੈ ਉੱਤਰਾਖੰਡ ਮੀਟਿੰਗ ਤੋਂ ਪਹਿਲਾਂ। ਪ੍ਰਗਟ ਸਿੰਘ ਇਹ ਕਹਿੰਦੇ ਆ ਕਿ ਮੇਰਾ ਕੰਮ ਹੈ ਜਿਹੜਾ ਉਹ ਚਿਹਰਿਆਂ ਬਦਲਣ ਵਾਲੀ ਸਿਆਸਤ ਵੱਲ ਨਹੀਂ ਹੈਗਾ, ਨਾ ਕੁਰਸੀ ਵਾਲੀ ਸਿਆਸਤ ਦਾ। ਉਹ ਕਹਿੰਦੇ ਇਸ਼ੂਜ਼ ਦੀ ਗੱਲ ਕਰੋ, ਇਸ਼ੂਜ਼ ਤਾਂ ਗੱਲ ਹੀ ਨਹੀਂ ਹੋ ਰਹੀ ਸਰ, ਇਸ਼ੂਜ਼ ਦੀ ਗੱਲ ਹੋ ਰਹੀ ਹੈ ਉਸਦੇ ਵਿਚਾਲੇ ਕੈਪਟਨ ਕਿਹੜਾ ਹੋਊਗਾ 2022 ਦਾ, ਸਵਾਲ ਇਹ ਖੜਾ ਹੋ ਗਿਆ। ਵੇਖੋ ਕੇਪੀ ਜੀ, ਮੈਂ ਤੇ ਚਾਹੁੰਦਾ ਹਾਂ, ਹੁਣ ਮੈਂ ਤੇ ਇੱਕ ਤੁਹਾਨੂੰ ਸਿਰਫ ਇਹ ਗੱਲ ਕਹਿ ਸਕਦਾ ਕਿ ਜਿਹੜਾ ਵੀ ਬੰਦਾ ਕਹਿੰਦਾ ਨਾ ਕਿ ਇਸ ਇਸ਼ੂਸ ਤੇ ਕੰਮ ਨਹੀਂ ਹੋ ਰਿਹਾ, ਕਿਸੇ ਵੀ ਸੀਐਮ ਆਫਿਸ 'ਚ ਲਿਸਟ ਭੇਜ ਦੇਣ, ਕਿਸੇ ਸਾਡੇ ਪ੍ਰਵਕਤਾ ਨੂੰ ਬੁਲਾ ਲੈਣ, ਸਾਡੇ ਨਾਲ ਡਿਬੇਟ ਕਰ ਲੈਣ, ਅਸੀਂ ਇੱਕ ਇੱਕ ਪੁਆਇੰਟ ਦਾ ਜਵਾਬ ਦਿੰਦੇ, ਕੰਮ ਕਿਉਂ ਨਹੀਂ ਹੋ ਰਿਹਾ ਜੀ? ਕੰਮ ਤੇ ਸਾਰੇ ਜਿਹੜੇ 5 ਇਸ਼ੂ ਚੁੱਕੇ ਆ ਉਹਨਾਂ, ਉਹ ਸਾਰੇ ਹੋ ਰਹੇ। ਫਿਰ ਤੇ ਪ੍ਰਗਟ ਇਹ ਵੀ ਕਹਿੰਦੇ ਆ ਕਿ ਸਾਰੀਆਂ ਪਾਰਟੀਆਂ ਇੱਕੋ ਜੀ। ਨਹੀਂ ਕਿਹੜਾ ਪ੍ਰਵਕਤਾ ਤੁਹਾਨੂੰ ਚਾਹੀਦਾ, ਸਿੱਧੂ ਧੜੇ ਵਾਲਾ ਪ੍ਰਵਕਤਾ ਚਾਹੀਦਾ ਜਾਂ ਕਿਸੇ ਹੋਰ ਪਾਰਟੀ ਦਾ? ਨਹੀਂ ਕੋਈ ਧੜਾ ਨਹੀਂ, ਕੋਈ ਧੜਾ ਨਹੀਂ। ਅੱਛਾ, ਮੈਂ ਕਾਂਗਰਸ MLA ਜਿਹੜੇ ਬੰਦੇ ਗੱਲ ਕਰਦੇ ਆ, ਮੈਂ ਕਹਿੰਦਾ ਕਿ ਆਪਾਂ ਜਵਾਬ ਦੇਣ ਨੂੰ ਤਿਆਰ ਆ, ਲੈ ਆਓ ਆਪਣੀ ਗੱਲ ਸਾਡੇ ਚੈਨਲ ਤੇ ਆ ਜਾ। ਚਲੋ ਅਸੀਂ ਇੱਕ ਇੱਕ ਪੁਆਇੰਟ ਇੱਕ ਕੰਮ ਕਰਨਾ ਨਹੀਂ, ਜਿਹੜੇ ਪੁਆਇੰਟ ਦੀ ਗੱਲ ਕਰ ਰਹੇ। ਮੈਂ ਸਵਾਲ ਇਸ਼ੂ ਵਾਲਾ ਸਵਾਲ ਵੀ ਲੈ ਕੇ ਆਉਂਗਾ। ਪ੍ਰਸਮਜੀਤ ਸਿੰਘ, ਇੱਕ ਸੀਐਮ ਫੇਸ ਵਾਲਾ ਘਮਸਾਨ ਹੈ ਪੂਰੇ ਪੰਜਾਬ ਦੇ ਵਿੱਚ, ਸਾਰੀਆਂ ਪਾਰਟੀਆਂ ਦਾ ਹੀ ਰੋਲਾ ਹੈ। ਪ੍ਰਸਮਜੀਤ ਸਿੰਘ, ਮੁੱਦਿਆਂ ਦੀ ਗੱਲ ਕਿਉਂ ਨਹੀਂ ਕਰਦੇ ਪਏ ਸਾਰੇ ਲੋਕ? ਦੇਖੋ ਕੇਪੀ ਸਿੰਘ, ਬੜੀ ਅਫਸੋਸ ਵਾਲੀ ਗੱਲ ਆ ਕਿ ਅਸੀਂ 70-75 ਸਾਲਾਂ ਦੇ ਵਿੱਚ ਲੋਕਤੰਤਰ ਦੀ ਜੜ ਨੂੰ ਡੂੰਘਾ ਕਰਨਾ ਸੀਗਾ, ਲੋਕਾਂ ਨੂੰ ਵਿਚਾਰਧਾਰਾ 'ਤੇ ਲਿਆਉਣਾ ਸੀ, ਮੁੱਦਿਆਂ 'ਤੇ ਲਿਆਉਣਾ ਸੀ, ਵਿਕਾਸ 'ਤੇ ਲਿਆਉਣਾ ਸੀ। ਉੱਧਰੋਂ ਤਾਂ ਲਗਾਤਾਰ ਵਿਕਾਸ ਦੀ ਜਗ੍ਹਾ ਵਿਨਾਸ਼ ਹੁੰਦਾ ਗਿਆ, ਦੇਸ਼ ਦਾ ਢਾਂਚਾ ਕਮਜ਼ੋਰ ਹੁੰਦਾ ਗਿਆ, ਡੈਮੋਕ੍ਰੇਸੀ ਦੇ ਪਿੱਲਰ ਹਿੱਲ ਗਏ, ਮੀਡੀਆ ਕਿੱਧਰ ਗਿਆ ਅਤੇ ਕੋਰਟਾਂ, ਕਦੀ ਕਦੀ ਉਮੀਦ ਲੱਗਦੀ ਆ ਪਰ ਜ਼ਿਆਦਾਤਰ ਕਿੱਧਰ ਨੂੰ ਕਿੱਧਰ ਸਾਰਾ ਕੁਝ ਚਲਾ ਗਿਆ। ਇੱਧਰ ਜਿੱਥੇ ਜਦੋਂ ਇਲੈਕਸ਼ਨ ਦੀ ਗੱਲ ਆਉਂਦੀ ਆ, ਜਿਹੜਾ ਕਿ ਇੱਕ ਬਹੁਤ ਵੱਡਾ ਟੈਸਟ ਕਿਸੇ ਵੀ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਹੁੰਦਾ ਆ, ਉਹ ਪਹਿਲਾਂ ਤਾਂ ਜਿਵੇਂ ਖੇਡਿਆ ਜਾਂਦਾ, ਮੈਂ ਉਹਦੇ 'ਤੇ ਨਹੀਂ ਜਾਊਂਗਾ, ਪਰ ਚਿਹਰਿਆਂ ਦੀ ਗੱਲ ਕਰਨਾ ਆਪਣੇ ਆਪ 'ਚ ਇੱਕ ਜਗੀਰੂ ਸੋਚ ਦਾ ਹਿੱਸਾ ਕਿ ਜਿਵੇਂ ਚਿਹਰੇ ਹੀ ਸਭ ਕੁਝ ਹੋਣ, ਉਹਨਾਂ ਦੇ ਮੁੱਦੇ ਵਿਚਾਰ ਅਤੇ ਮੈਨੀਫੈਸਟੋ ਅਤੇ ਪਾਰਟੀ ਦਾ ਪ੍ਰੋਗਰਾਮ ਕੁਛ ਨਾ ਹੋਵੇ। ਇਹ ਇੱਕ ਲੋਕਾਂ ਨੂੰ ਇਹੋ ਜਿਹੀ ਸੋਚ ਦਾ ਸ਼ਿਕਾਰ ਬਣਾਉਣ ਵਾਲੀ ਗੱਲ ਆ ਕਿ ਜੇ 4 ਚਿਹਰੇ ਹੈਗੇ ਤੇ ਪਾਰਟੀਆਂ ਹੈਗੀਆਂ, ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਹੈ ਤਾਂ BJP ਹੈ, ਕੈਪਟਨ ਹੈ ਤਾਂ ਕਾਂਗਰਸ ਹੈ, ਇਹੋ ਜਿਹੀਆਂ ਗੱਲਾਂ ਦਾ ਇੱਕ ਬਣਾ ਦੇਣਾ, ਇਹ ਅਤਿ ਅਫਸੋਸ ਵਾਲੀ ਗੱਲ ਆ। ਬੰਦੇ ਇੰਪੋਰਟੈਂਟ ਨਹੀਂ ਹੋਣੇ ਚਾਹੀਦੇ, ਅਸਲ ਮਾਨਿਆਂ 'ਚ ਮੁੱਦੇ ਵਿਚਾਰਧਾਰਾ ਤੇ ਪਾਰਟੀ ਦਾ ਪ੍ਰੋਗਰਾਮ ਇੰਪੋਰਟੈਂਟ ਹੋਣਾ ਚਾਹੀਦਾ, ਪਰ ਸਾਰੀਆਂ ਪਾਰਟੀਆਂ ਚੋਣਾਂ ਜਿੱਤਣ ਦੇ ਸ਼ਾਰਟਕੱਟ ਤਰੀਕੇ ਦੇ ਨਾਲ ਲੋਕਾਂ ਦੀ ਮਾਨਸਿਕਤਾ KP ਇਹੋ ਜਿਹੀ ਬਣਾ ਦਿੱਤੀ ਹੈ ਕਿ ਕੋਈ ਰਾਜਾ ਤਕੜਾ ਆਊਗਾ, ਰਾਜਾ ਕਿਸੇ ਵੀ ਰੂਪ 'ਚ ਹੋਵੇ, ਇਹ ਜ਼ਰੂਰੀ ਨਹੀਂ ਹੈ ਕੈਪਟਨ ਅਮਰਿੰਦਰ ਸਿੰਘ 'ਚ ਹੋਵੇ, ਉਹ ਨਵਜੋਤ ਸਿੰਘ ਸਿੱਧੂ 'ਚੋਂ ਵੀ ਦੇਖ ਸਕਦੇ ਆ, ਉਹ
ਬਾਦਲ ਚੋਂ ਵੀ ਦੇਖ ਸਕਦੇ ਆ, ਉਹ ਕੇਜਰੀਵਾਲ ਚੋਂ ਵੀ ਦੇਖ ਸਕਦੇ। ਕੋਈ ਇੱਕ ਚੰਗਾ ਸ਼ਖਸ਼ ਮਿਲ ਜਾਏ ਉਹ ਸਾਰਿਆਂ ਦਾ ਬੇੜਾ ਪਾਰ ਲਗਾ ਦੂਗਾ। ਇੱਕ ਫਿਊਡਲ ਸੋਚ ਆ, ਇਹ ਅਫਸੋਸ ਵਾਲੀ ਸੋਚ। ਚਲੋ ਮੈਂ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਜੇ ਵਿਕਾਸ ਦੇ ਕੰਮ ਕੀਤੇ ਆ ਜਾਂ ਜਿਹੜੇ ਵਾਅਦੇ ਕੀਤੇ ਉਹ ਪੂਰੇ ਕੀਤੇ ਆ, ਤਾਂ ਫਿਰ ਚਿਹਰਿਆਂ ਦੀ ਲੜਾਈ ਜ਼ਰੂਰ ਨਹੀਂ ਹੈਗੀ। ਫਿਰ ਪਾਰਟੀ ਦਾ ਪ੍ਰੋਗਰਾਮ ਲੈ ਕੇ ਤੁਸੀਂ ਲੋਕਾਂ ਕੋਲ ਜਾਓ ਅਤੇ ਉਹਨਾਂ ਤੋਂ ਵੋਟਾਂ ਮੰਗ ਲਓ, ਤੁਹਾਨੂੰ ਲੋਕ ਦੱਸ ਦੇਣਗੇ ਤੁਹਾਨੂੰ ਵੋਟਾਂ ਪਾਉਣੀਆਂ ਕਿ ਨਹੀਂ ਪਾਉਣੀਆਂ। ਪਰ ਜੇ ਸਿਰਫ ਸੀਐਮ ਫੇਸ ਦੇ ਨਾਮ 'ਤੇ ਹੀ ਪੰਜਾਬ ਵਿੱਚ ਵੋਟਾਂ ਮੰਗਣ ਜਾਣੀਆਂ, ਫਿਰ ਪੰਜਾਬ ਦੇ ਲੋਕ ਇਸ ਵੇਲੇ ਜਾਗਰੂਕ ਹੈ। ਜਿਹੜੇ ਨਹੀਂ ਜਾਗਰੂਕ ਹੈਗੇ, ਅਸੀਂ ਬੈਠੇ ਹਾਂ ਜਾਗਰੂਕ ਕਰਨ ਲਈ। ਵਾਪਸ ਆ ਰਹੇ ਹਾਂ। ਪੰਜਾਬ 'ਚ ਮੁੱਖ ਮੰਤਰੀ ਚਿਹਰੇ ਦੇ ਕਮਸਾਨ ਵਿਚਾਲੇ ਮੁੱਦੇ ਕਿੱਥੇ ਨੇ? ਹਰਜੀਤ ਭੁੱਲਰ, ਤੁਸੀਂ ਵੀ ਨਹੀਂ ਬੋਲਦੇ ਨੇ ਉਸ ਸਿੱਧੂ ਜਦੋਂ ਮੁੱਦਿਆਂ ਦੀ ਗੱਲ ਕਰਦੇ ਆ, ਪ੍ਰਗਟ ਸਿੰਘ ਮੁੱਦਿਆਂ ਦੀ ਗੱਲ ਕਰਦੇ ਆ, ਤੁਸੀਂ ਕੋਈ ਚੁੱਪ ਕਰ ਜਾਂਦੇ? ਬਿਜਲੀ ਸਮਝੌਤੇ ਰੱਦ ਕਰਨ ਦੀ ਗੱਲ ਕਰਦੇ ਆ, ਤੁਸੀਂ ਬੋਲਦੇ ਕੁਛ ਨਹੀਂ? ਗੱਲ ਇਹ ਹੈ ਵੀ ਸਾਨੂੰ ਤਾਂ ਜੇ ਉਹ ਮੌਕਾ ਹੀ ਨਹੀਂ ਦੇ ਰਹੇ ਬੋਲਣ ਦਾ। ਅਰੇ ਆਪਸ 'ਚ ਘਰ 'ਚ ਇਹਨਾਂ ਨੇ ਕਮਸਾਨ ਪਾਇਆ ਹੋਇਆ, ਕਿਉਂਕਿ ਮੁੱਦਿਆਂ ਦੀ ਗੱਲ ਤਾਂ ਕੋਈ ਹੋ ਹੀ ਨਹੀਂ ਰਹੀ। ਕਿੱਥੇ ਮੁੱਦਿਆਂ ਦੀ ਗੱਲ ਹੋ ਰਹੀ ਮੈਨੂੰ ਦੱਸੋ ਤੁਸੀਂ? ਸਵਾਏ ਜਦੋਂ ਨਵਜੋਤ ਸਿੱਧੂ ਪ੍ਰਧਾਨ ਬਣੇ ਹੈ, ਸਟੇਜਾਂ ਦੇ ਉੱਤੇ ਕਦੀ ਮਜੀਠੀਆ ਸਾਹਿਬ ਵਾਸਤੇ, ਕਦੀ ਸੁਖਬੀਰ ਬਾਦਲ ਵਾਸਤੇ, ਇਕੱਲੀ ਨੌਟੰਕੀ ਕਰਨ ਤੋਂ ਸਵਾਏ, ਜਾਂ ਕਦੀ ਕੈਪਟਨ ਸਾਹਿਬ ਦੇ ਖਿਲਾਫ ਜਾਂ ਆਪਣੀ ਸਰਕਾਰ ਦੇ ਖਿਲਾਫ ਹੀ ਇੱਕ ਦੂਜੇ ਨਾਲ ਤੁਹਮਤਬਾਜ਼ੀ ਕਰਨ ਦੇ ਸਵਾਏ, ਆਪਣੇ ਟੀਮਾਂ ਖੜੀਆਂ ਕਰਨ ਦੇ ਸਵਾਏ ਉਹਨਾਂ ਨੇ ਕੀਤਾ ਕੀ? ਨਹੀਂ, ਪੀਪੀਏ ਦੀ ਗੱਲ ਕਰਦੇ ਪਏ, ਇਹ ਤੁਹਮਤਬਾਜ਼ੀ ਦੇ ਮੁੱਦੇ ਆ ਨਾ ਭਾਜੀ। ਪੀਪੀਏ ਵਾਸਤੇ ਉਹਨਾਂ ਨੂੰ ਚਾਂਸ ਮਿਲਿਆ ਸੀਗਾ, ਉਹਨਾਂ ਨੂੰ ਮੰਤਰੀ ਬਣਾਇਆ ਗਿਆ ਸੀਗਾ, ਉਦੋਂ ਕਰ ਲੈਂਦੇ ਜੋ ਕਰਨਾ ਸੀਗਾ। ਹੁਣ ਇਹ ਵਿਖਾਵਾ ਨਾ ਨਾ ਕਰਨ ਆ ਕੇ ਸਟੇਜ ਦੇ ਉੱਤੇ, ਨਹੀਂ ਹੋ ਸਕਦਾ। ਘਰ ਨੂੰ ਹੁਣ ਉਹਨਾਂ ਦੀ ਸਰਕਾਰ ਹੈ, ਪ੍ਰਧਾਨ ਨੇ ਉਹ, ਮੁੱਖ ਮੰਤਰੀ ਉਹਨਾਂ ਦਾ, ਪ੍ਰਧਾਨ ਉਹਨਾਂ ਦਾ, ਮੰਤਰੀ ਉਹਨਾਂ ਦੇ, 80 ਉਹਨਾਂ ਕੋਲ MLA ਹੈਗੇ। ਕਰ ਦਿਨ ਰਾਤ ਵਿੱਚ ਕਿੰਨੇ ਰੋਕਿਆ ਉਹਨਾਂ ਨੂੰ, ਕਿੰਨੇ ਬਾਂਹ ਫੜੀ ਉਹਨਾਂ ਦੀ? ਨਹੀਂ, ਤੁਸੀਂ ਚਾਹੁ੦ੇ ਹੋ ਪੰਜਾਬ ਦੇ ਲੋਕਾਂ ਨੂੰ ਸਸਤੀ ਬਿਜਲੀ ਮਿਲੇ? ਤੇ ਕੌਣ ਨਹੀਂ ਚਾਹੁੰਦਾ ਇਹ ਦੱਸੋ ਤੁਸੀਂ? ਫਿਰ ਮੁਫਤ ਬਿਜਲੀ ਐਲਾਨ ਕਿਉਂ ਕਰਦੇ ਪਏ? ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਅਸੀਂ ਤੇ ਪਹਿਲਾਂ ਸਰਪਲਸ ਬਿਜਲੀ ਦਿੱਤੀ ਹੈ, ਬਿਜਲੀ ਵੀ ਸਸਤੀ ਦਿੱਤੀ, ਤੇ ਮੁਫਤ ਬਿਜਲੀ ਪਹਿਲਾਂ ਅਸੀਂ ਕਿਸਾਨਾਂ ਨੂੰ ਦਿੰਦੇ ਰਹੇ ਹਾਂ, ਤੇ ਜੇ ਹੁਣ ਵੀ ਅਸੀਂ ਐਲਾਨ ਕਰ ਰਹੇ ਹਾਂ ਤੇ ਸਾਡਾ ਕੋਈ ਰੋਡ ਮੈਪ ਹੋਏਗਾ ਤਾਂ ਹੀ ਕਰ ਰਹੇ ਨਾ। ਇਹਨਾਂ ਰੋਡ ਮੈਪ ਵੀ ਕੋਈ ਨਹੀਂ। ਜੇ ਅੱਜ ਬਿਜਲੀ ਜਿਹੜੀ ਸੀ ਸਾਡੀ ਸਰਪਲਸ ਸੀ, ਅੱਜ ਉਹ ਬਿਜਲੀ ਕੱਟ ਲੱਗ ਰਹੇ ਨੇ, ਜਿਹੜੀ ਬਿਜਲੀ ਆ ਉਹ ਮਹਿੰਗੀ ਕਰ ਦਿੱਤੀ ਗਈ, ਡਬਲ ਦੇ ਟ੍ਰਿਪਲ ਰੇਟ ਕਰ ਦਿੱਤੇ ਗਏ, ਔਰ ਅੱਜ ਸਟੇਜਾਂ ਦੇ ਖੜੇ ਹੋ ਕੇ ਜੇ ਉਹ ਇਹ ਗੱਲਾਂ ਕਰਦੇ ਵੀ ਅਸੀਂ ਆ ਜਿਹੜੇ ਸਮਝੌਤੇ ਸੀ ਕੈਂਸਲ ਕਰਾਂਗੇ, ਤੇ ਕਰਨ 'ਚ ਰੋਕਿਆ ਕਿ ਨਹੀਂ? ਉਹਨਾਂ ਕੋਲ ਟਾਈਮ ਹੈਗਾ, ਜਦੋਂ ਮਰਜ਼ੀ ਕਰਨ, ਆ 3 ਕੁ ਮਹੀਨੇ ਬਚੇ ਨੇ। ਸਮਝੌਤੇ ਰੱਦ ਹੋ ਸਕਦੇ ਕੱਲ ਨੂੰ ਜਾਂ ਸਿੱਧੂ ਸਾਹਿਬ ਝੂਠ ਬੋਲਦੇ ਪਏ ਜਾਂ ਸਿੱਧੂ ਸਾਹਿਬ ਦੇ ਫੇਕ ਦਾਅਵੇ? ਗੱਲ ਇਸ ਤਰ੍ਹਾਂ ਕਰਨ ਤੇ ਸਹੀ ਨਾ, ਨਹੀਂ ਹੋ ਸਕਦੇ, ਨਹੀਂ ਅਕਾਲੀ ਦਲ ਦਾ ਸਟੈਂਡ ਦੱਸੋ ਨਾ, ਹੋ ਸਕਦੇ ਕਿ ਨਹੀਂ ਹੋ ਸਕਦੇ, ਕਿਉਂਕਿ ਇਹ ਇੱਕ ਕਲੌਜ਼ ਆ ਸਾਰੇ ਅਕਾਲੀ ਦਲ ਨੇ ਬਣਾਇਆ ਨਾ। ਉਹਨਾਂ ਸਮਝੌਤਿਆਂ ਦੇ ਤਹਿਤ ਹੀ ਅਸੀਂ ਸਸਤੀ ਬਿਜਲੀ ਵੀ ਦਿੰਦੇ ਰਹੇ ਹਾਂ, ਸਰਪਲਸ ਬਿਜਲੀ ਵੀ ਦਿੰਦੇ ਰਹੇ ਹਾਂ, ਔਰ ਘਰ ਘਰ ਬਿਜਲੀ ਪਹੁੰਚਾਉਂਦੇ ਰਹੇ ਹਾਂ। ਅੱਜ ਹੈ ਹੀ ਨਹੀਂ ਸਮਝੌਤੇ, ਠੀਕ ਹੈ ਤੁਹਾਡੇ ਕੋਲ ਸਮਝੌਤੇ ਕੋਈ ਵੇਖ ਕੇ ਕਿੱਥੇ ਗਏ ਨਾ, ਤਾਂ ਹੀ ਬਿਜਲੀ ਮਿਲੀ ਆ, ਸਰਪਲਸ ਹੋਈ ਬਿਜਲੀ। ਠੀਕ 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 ਅਹਿਬਾਬ ਸਿੰਘ ਗਰੇਵਾਲ, ਨਵਜੋਤ ਸਿੱਧੂ ਮੁੱਦੇ ਚੱਕਦੇ ਆ, ਪ੍ਰਗਟ ਸਿੰਘ ਮੁੱਦੇ ਚੱਕਦੇ ਆ, ਪਰ ਰਾਵਤ ਸਾਹਿਬ ਕਹਿੰਦੇ ਆ ਕੈਪਟਨ ਦੀ ਅਗਵਾਈ ਵਿੱਚ ਚੋਣਾਂ ਲੜੀਆਂ ਜਾਣਗੀਆਂ, ਇਹ ਰਾਵਤ ਸਾਹਿਬ ਟਰੈਕ ਗਲਤ ਚੂਜ਼ ਕਰਦੇ ਪਏ ਜਾਂ ਸਿੱਧੂ ਸਾਹਿਬ ਅਤੇ ਪ੍ਰਗਟ ਭਾਜੀ ਦਾ ਜਿਹੜਾ ਟਰੈਕ ਹੈਗਾ ਉਸ ਦੇ ਮੁਤਾਬਕ ਰਾਵਤ ਸਾਹਿਬ ਰੈਕਟ ਕਰਦੇ ਪਏ ਕੈਪਟਨ ਅਮਰਿੰਦਰ ਸਿੰਘ ਦੇ ਹੱਕ ਵਿੱਚ? ਕੇਪੀ ਜੀ, ਕੁਰਸੀ ਦੀ ਲੜਾਈ ਹੈ, ਮੁੱਦਿਆਂ ਦੀ ਲੜਾਈ ਨਹੀਂ ਹੈਗੀ। ਰਾਵਤ ਸਾਹਿਬ ਤਾਂ ਵਿਚਾਰੇ ਖਹਿੜਾ ਚੜਾਉਣਾ ਚਾਹੁੰਦੇ ਆ, ਤਾਂ ਕਹਿ ਚੁੱਕੀ ਹੈ ਕਿ ਮੈਂ ਤਾਂ ਉੱਤਰਾਖੰਡ ਜਾਣਾ, ਭਾਈ ਮੈਨੂੰ ਇੱਥੇ ਛੁਟਕਾਰਾ ਦਿਓ, ਮੈਂ ਇਹਨਾਂ ਦੇ ਕੱਟ ਉਪਲੇਸ਼ ਨਹੀਂ ਕਰਨਾ ਚਾਹੁੰਦਾ। ਗੱਲ ਇਹ ਹੈ ਕਿ ਇਹਨਾਂ ਨੇ ਇਹਨੂੰ ਇੱਕ ਇਹੋ ਜਿਹਾ ਇੱਕ ਡਰਾਮਾ ਬਣਾ ਲਿਆ, ਇਹਨਾਂ ਨੇ ਅੱਗ ਭੜਕਦੀ ਰੱਖਣੀ ਹੈ। ਹਰ ਥੋੜੇ ਦਿਨ ਮਗਰੋਂ ਥੋੜੀ ਜਿਹੀ ਕਿਸੇ ਨਾ ਕਿਸੇ ਨੇ ਕੋਈ ਸਟੇਟਮੈਂਟ ਦੇ ਦੇਣੀ ਹੈ ਜਿਹਦੇ ਨਾਲ ਇਹ ਅੱਗ ਭੜਕਦੀ ਰਹੇ ਤੇ ਅਸਲੀ ਮੁੱਦਿਆਂ ਦਾ ਧਿਆਨ ਭਟਕਦਾ ਰਹੇ। ਅਸਲੀ ਗੱਲ ਵਿਚਲੀ ਇਹ ਹੈ ਕਿ ਇਹਨਾਂ ਕੋਲ ਜਵਾਬ ਦੇਣ ਨੂੰ ਕੋਈ ਹੈ ਨਹੀਂ। ਗੱਲ ਇੰਨੇ ਕੰਫੀਡੈਂਸ ਨਾਲ ਮੈਂ ਭੁੱਲਰ ਸਾਹਿਬ ਨੂੰ ਸੁਣ ਰਿਹਾ ਸੀ ਕਹਿੰਦੇ ਹੋਏ ਕਿ PPA ਅਸੀਂ ਵਧੀਆ ਠੀਕ ਕੀਤੇ ਸੀਗੇ, ਇਹ ਜਿਹੜੀਆਂ ਇਹ ਜੜਾਂ ਲਾਈਆਂ ਹੋਈਆਂ ਨੇ PPA ਦੀਆਂ, ਇਹਨਾਂ ਦੀਆਂ ਲਾਈਆਂ ਹੋਈਆਂ ਨੇ, ਜਿਹੜਾ ਇਹ ਰੇਟ ਬਦੋ ਬਦੀ ਵੱਧਦੇ ਰਹੇ ਨੇ ਇਹਨਾਂ ਦੇ ਕੀਤੇ ਹੋਏ ਆ। ਪਰ ਗੱਲ ਇਹ ਕਿ ਵੈਸਟਡ ਇੰਟਰਸਟ ਇੰਨੇ ਸਟਰੋਂਗ ਨੇ PPA ਰੱਖਣ 'ਚ, ਜਾਲੀ ਮਾਈਨਿੰਗ, ਇਲੀਗਲ ਮਾਈਨਿੰਗ ਕਰਾਉਣ 'ਚ, ਮਾਫੀਆ ਨੂੰ ਚਲਾਉਣ 'ਚ, ਕਿ ਸਿੱਧੂ ਸਾਹਿਬ ਵੀ ਜਿਹੜਾ ਪਹਿਲਾਂ ਰੌਲਾ ਪਾ ਰਹੇ ਸੀਗੇ ਉਹ ਵੀ ਠੰਡੇ ਹੋ ਕੇ ਬਹਿ ਗਏ ਆ, ਉਹ ਵੀ ਚੁੱਪ ਕਰ ਗਏ ਆ। ਸੋ ਇਹਨਾਂ ਕੋਲ ਜਦੋਂ ਉਸ ਚੀਜ਼ ਦਾ ਜਵਾਬ ਨਹੀਂ ਤੇ ਇਹ ਉਹ ਜਵਾਬ ਨੂੰ ਤਰੋੜ ਮਰੋੜ ਕੇ ਹੁਣ ਕੁਰਸੀ ਦੀ ਲੜਾਈ ਲੜਾ ਰਹੇ, ਇਹਦੇ 'ਚ ਬੁਰੀ ਤਰ੍ਹਾਂ ਐਕਸਪੋਜ਼ ਹੋ ਰਹੇ ਆ, ਕਿਉਂਕਿ ਇਹਨਾਂ ਦੀ ਮਨਸ਼ਾ, ਇਹਨਾਂ ਦੀ ਜਾਨ, ਇਹਨਾਂ ਨੂੰ ਚਾਹੀਦਾ ਸਿਰਫ ਕੁਰਸੀ ਹੈ, ਹੋਰ ਕੁਛ ਨਹੀਂ ਚਾਹੀਦਾ। ਨਹੀਂ, ਤੁਹਾਡੀ ਪਾਰਟੀ 'ਚ ਵੀ ਸੀਐਮ ਫੇਸ 'ਤੇ ਕਮਸਾਨ ਹੈ, ਇਹਨਾਂ ਦੀ ਪਾਰਟੀ 'ਚ ਵੀ ਸੀਐਮ ਫੇਸ 'ਤੇ ਕਮਸਾਨ ਹੈ, ਪੰਜਾਬ ਦੇ ਮੁੱਦੇ ਲਈ ਕਮਸਾਨ ਕਦੋਂ ਮਚਾਉਂਗੇ ਤੁਸੀਂ ਲੋਕ? ਭਾਜੀ, ਸਾਡੇ 'ਚ ਕੋਈ ਕਮਸਾਨ ਨਹੀਂ ਹੈ ਜੀ, ਅਸੀਂ ਤਾਂ ਗੱਲ ਹੀ ਮੁੱਦਿਆਂ ਦੀ ਕਰ ਰਹੇ, ਅਸੀਂ ਤਾਂ ਕਿਸੇ ਤਰੀਕੇ ਨਾਲ ਸੀਐਮ ਫੇਸ ਵਾਲੀ ਕੋਈ ਗੱਲ ਹੀ ਨਹੀਂ ਕੀਤੀ। ਅਸੀਂ ਤਾਂ ਸਿੱਧਾ ਕਹਿ ਰਹੇ ਹਾਂ ਕਿ ਮੁੱਦਿਆਂ ਦੀ ਗੱਲ ਕਰੋ, ਜਦੋਂ ਸਮਾਂ ਹੋਊਗਾ ਚਿਹਰਾ ਵੀ ਆਜੂਗਾ, ਕੋਈ ਗੱਲ ਨਹੀਂ, ਉਦੋਂ ਵੀ ਤੁਸੀਂ ਮੁੱਦਿਆਂ ਦਾ ਜਵਾਬ ਤਾਂ ਦਿਓ। ਹੁਣ ਇੱਕ ਦਿਨ ਦਾ ਸੈਸ਼ਨ ਬੁਲਾਉਣ ਦਾ ਮਤਲਬ ਕੀ ਹੋਇਆ? ਸਿੱਧੂ ਸਾਹਿਬ ਜੀ ਮੈਂ ਸਪੀਚ ਸੁਣ ਰਿਹਾ ਸੀ ਕਿ 5 ਦਿਨ ਦਾ ਸੈਸ਼ਨ ਲਿਆਓ, ਸੈਸ਼ਨ ਤਾਂ ਡਿਸਕਸ਼ਨ ਹੁੰਦੀ ਹੈ, ਸਰਕਾਰ ਕੋਈ ਆਰਡਰ ਲਿਆਵੇ, ਕੋਈ ਕਰੇ ਤਾਂ ਉਹਨੂੰ ਡਿਸਕਸ ਕਰੀਏ, ਸਰਕਾਰ ਕਰ ਤਾਂ
ਤੁਸੀਂ ਕਹਿੰਦੇ ਆ ਕਿ ਉਹ ਵੀ ਅਗਲਾ ਚਿਹਰਾ ਹੋ ਸਕਦੇ ਆ, ਕੈਪਟਨ ਅਮਰਿੰਦਰ ਸਿੰਘ ਵੀ ਚਿਹਰਾ ਨੇ, ਪ੍ਰਗਟ ਸਿੰਘ ਵੀ ਚਿਹਰਾ ਨੇ, ਹਰੀਸ਼ ਰਾਵਤ ਕਹਿ ਰਹੇ ਆ। ਮੇਰਾ ਸਵਾਲ ਹੈ ਖੁੱਲਰ ਸਾਹਿਬ, ਪੀਪੀਏ ਦੀ ਗੱਲ ਨਹੀਂ, ਉਸ ਨੂੰ ਸਿੱਧੂ ਕਰਦੇ, ਤੁਹਾਨੂੰ ਪਸੰਦ ਕਿਉਂ ਨਹੀਂ ਉਹ ਗੱਲ? ਗੱਲ ਇਹ ਹੈ ਕੇਪੀ ਜੀ ਕਿ ਅਸੀਂ ਜਿਹੜੀ ਵੀ ਪੀਪੀਏ ਦੀ ਜਿਹੜਾ ਮੁੱਦਾ ਸੀਗਾ ਟਾਈਮ ਟਾਈਮ ਤੇ ਉੱਤੇ ਕੰਮ ਹੁੰਦਾ ਰਿਹਾ, ਕੋਰਟਸ ਵੀ ਗਏ ਆ, ਲੀਗਲ ਸਲਾਹ ਲਈ ਆ, ਹੁਣ ਕਮੇਟੀ ਵੀ ਬਣਾਈ ਸੀ, ਉਹਨਾਂ ਦੀ ਰਿਪੋਰਟ ਆ ਗਈ ਆ, ਸੀਐਮ ਸਾਹਿਬ ਨੇ ਆਰਡਰ ਵੀ ਕਰਤੇ ਆ। ਦੇਖੋ ਕੋਈ ਵੀ ਕੇਪੀ ਜੀ ਕੰਮ ਕਰਨ ਦਾ ਇੱਕ ਪ੍ਰੋਸੈਸ ਆ, ਇਹ ਹੁਣ ਤੁਸੀਂ ਸਾਰੇ ਚਾਹੇ ਅਕਾਲੀ ਦਲ ਵਾਲੇ ਨੇ, ਆਪ ਵਾਲੇ ਨੇ, ਪ੍ਰੋਫੈਸਰ ਸਾਹਿਬ ਵੀ ਸਹਿਮਤ ਹੋਣਗੇ, ਉਹਦਾ ਇੱਕ ਢੰਗ ਤਰੀਕਾ ਵਾ। ਇਹ ਨਹੀਂ ਹੈਗਾ ਕਿ ਕੋਈ ਝਟਕਾ ਸੋਚਿਆ ਕਿ ਆਪਾਂ ਅੱਜ ਸਵੇਰੇ ਉੱਠੇ ਆ ਤੇ ਹੁਣੇ ਮੂੰਹੋਂ ਗੱਲ ਨਿਕਲ ਗਈ ਤੇ ਇਹਨੂੰ ਪੂਰਾ ਕਰ ਦਈਏ। ਜਿਹੜੀ ਗੱਲ ਮੁੱਦਿਆਂ ਦੀ ਪੰਜਾਬ ਦੀ, ਤੁਸੀਂ ਦੇਖੋ ਨਾ ਕਿਹੜਾ ਮੁੱਦਾ ਹੱਲ ਨਹੀਂ ਹੋਇਆ। ਇੱਕ ਪਾਸੇ ਨਵਜੋਤ ਸਿੰਘ ਸਿੱਧੂ, ਸਾਰੇ ਈਵਨ ਵਿਰੋਧੀ ਪਾਰਟੀਆਂ ਵੀ ਮੰਨਦੀਆਂ ਨੇ ਕਿ ਸੀਐਮ ਦਾ ਬੜੇ ਇਤਿਹਾਸਿਕ ਸੀਐਮ ਨੇ ਫੈਸਲੇ ਲਏ ਆ, ਚਾਹੇ ਉਹ ਟਰਮੀਨੇਸ਼ਨ ਵਾਟਰ ਐਕਟ ਦਾ ਹੋਵੇ, ਹੋਰ ਫੈਸਲੇ ਹੋਣ, ਕਿਸਾਨਾਂ ਇੱਥੇ ਸਾਡੀਆਂ ਰੇਲਾਂ ਰੋਕੀਆਂ ਗਈਆਂ। ਕੱਲ ਕੀ ਹੋਇਆ ਕਰਨਾਲ, ਠੀਕ ਹੈ, 25 ਨਵੰਬਰ ਨੂੰ ਕੀ ਹੋਇਆ, ਕੱਲ ਜਨਰਲ ਡਾਇਰ ਵਾਲਾ ਵਤੀਰਾ ਉਹਨਾਂ ਦੇ ਕੀਤਾ ਗਿਆ ਤੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਉਸ SDM ਨੂੰ ਬਰਖਾਸਤ ਕਰਨ ਦੀ ਬਜਾਏ ਅੱਜ ਖੱਟਰ ਜੀ ਕੀ ਕਹਿ ਰਹੇ ਆ ਕਿ ਜੀ ਇਹ ਪੰਜਾਬ ਦੀ ਰਾਜਨੀਤੀ ਪੰਜਾਬ ਵਾਲੇ ਕਰ ਰਹੇ ਆ, ਇਹ ਬੇਸ਼ਰਮ ਸਰਕਾਰ ਆ, ਮੋਦੀ ਸਰਕਾਰ, ਇਹਨਾਂ ਨੂੰ ਵੀ ਅਸੀਂ ਕੜੇ ਹੱਥੀ ਲੈ ਰਹੇ ਹਾਂ। ਕਿਸਾਨ ਇੱਥੇ 2 ਮਹੀਨੇ ਸਾਡੇ ਟਰੈਕ ਰੋ ਕੇ ਬੈਠੇ, ਕੋਈ ਇਹੋ ਜਿਹਾ ਕੰਮ ਨਹੀਂ ਹੋਇਆ, ਅਸੀਂ ਸਾਥ ਦਿੱਤਾ ਕਿਸਾਨਾਂ ਦਾ। ਜੇ ਗੰਨੇ ਦੀ ਕੋਈ ਪ੍ਰੋਬਲਮ ਆਈ, ਕਿਸਾਨਾਂ ਦੀ ਗੱਲ ਸੀ, ਆਪਾਂ ਇਤਿਹਾਸਿਕ ਫੈਸਲਾ ਸੀਐਮ ਸਾਹਿਬ ਨੇ ਲਿਆ, ਸੋ ਕਿਹੜੇ ਤੁਸੀਂ ਪੁਆਇੰਟ ਦੱਸੋ ਨਾ ਆਪਾਂ ਸਾਰੇ ਇਤਿਹਾਸਿਕ ਫੈਸਲਾ ਕਰ ਦੋ ਨਾ ਪੀਪੀ ਦੇ ਕੰਮ ਚੱਲ ਰਿਹਾ। ਇੱਕ ਮਿੰਟ ਖੁੱਲਰ ਸਾਹਿਬ ਤੁਸੀਂ ਕਹਿ ਰਹੇ ਹੋ ਖੁੱਲਰ ਸਾਹਿਬ ਕਿ ਸਵੇਰੇ ਉੱਠ ਕੇ ਜਿਹੜੀ ਗੱਲ ਮੂੰਹ ਕੱਢਤੀ ਉਹ ਇੱਕੋਦਮ ਪੂਰੀ ਤਾਂ ਨਹੀਂ ਹੋ ਸਕਦੀ, ਉਹਦਾ ਕੋਈ ਪ੍ਰੋਸੈਸ ਹੈਗਾ, ਕੋਈ ਪ੍ਰੋਸੀਜਰ ਹੈਗਾ? ਖੁੱਲਰ ਸਾਹਿਬ, ਜਾਂ ਤੁਸੀਂ ਇਹ ਕਹਿ ਦਿਓ ਨਾ ਨਿਊਸ ਸਿੱਧੂ ਡਰਾਮੇਬਾਜ਼ ਕਹਿੰਦੇ ਕਿਉਂ ਨਹੀਂ ਗਏ, ਖੁੱਲ ਕੇ ਕਹੋ। ਨਹੀਂ ਨਹੀਂ, ਮੈਂ ਦੇਖੋ ਡਰਾਮੇਬਾਜ਼ੀ ਵਾਲੀ ਤੇ ਗੱਲ ਹੀ ਨਹੀਂ ਕਹੀ, ਮੈਂ ਤੇ ਤੁਹਾਨੂੰ ਇਹ ਕਿਹਾ ਵਾ ਕਿ ਜਾਂ ਤੇ ਸਿੱਧੂ ਸਾਹਿਬ ਦੇ ਸਾਹਮਣੇ ਸਾਰੇ ਕੰਮ ਹੋ ਰਹੇ ਆ। ਸਿੱਧੂ ਸਾਹਿਬ ਆਪ ਸੀਐਮ ਸਾਹਿਬ ਨੂੰ ਮਿਲੇ, ਉਹਨਾਂ ਨੇ ਕਿਹਾ ਮੰਤਰੀਆਂ ਦੀਆਂ ਡਿਊਟੀਆਂ ਲਾ ਦਿਓ, ਮੰਤਰੀਆਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ, ਕੋਆਰਡੀਨੇਸ਼ਨ ਕਮੇਟੀ ਬਣਾ ਦਿੱਤੀ ਗਈ, 13 ਮੈਂਬਰੀ ਇਹਨਾਂ ਦੇ ਵਰਕਿੰਗ ਪ੍ਰਧਾਨ ਪਾ ਦਿੱਤੇ ਗਏ ਤਾਂ ਕਿ ਕੋਆਰਡੀਨੇਸ਼ਨ ਪੂਰੀ ਰਹੇ, ਜੇ ਕਿਤੇ ਕੋਈ ਸੰਗਠਨ 'ਚ ਜਾਂ ਕਿਤੇ ਥੱਲਿਓ ਇਹਨਾਂ ਨੂੰ ਕੋਈ ਕਮੀ ਲੱਗਦੀ ਆ ਉਹਨੂੰ ਪੂਰਾ ਕਰਾਇਆ ਜਾਵੇ। ਹੁਣ ਕੋਈ ਕੰਮ ਨੂੰ ਟਾਈਮ ਚਾਹੀਦਾ ਹੁੰਦਾ ਜੀ। ਖੁੱਲਰ ਸਾਹਿਬ, ਇਹ ਸਿੱਧੂ ਸਾਹਿਬ ਵੀਡੀਓ ਕਿਉਂ ਜਾਰੀ ਕਰਦੇ ਆ? ਕੋਈ ਵਿਊਜ਼ ਲਾਈਕਸ ਲੈਣੇ ਇਹਨਾਂ ਨੇ, ਕੋਈ ਸੋਸ਼ਲ ਮੀਡੀਆ ਤੋਂ ਇਹਨਾਂ ਨੇ ਅਰਨਿੰਗ ਕਰਨੀ ਹੈ? ਕੀ ਮੁੱਦਾ ਕੀ ਹੈਗਾ ਸਿੱਧੂ ਸਾਹਿਬ ਦਾ, ਇਹ ਤਾਂ ਸਮਝਾ ਦਿਓ ਨਾ ਖੁੱਲਰ ਸਾਹਿਬ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਸਮਝਾਉਣਾ ਅਸੀਂ, ਉਹਨਾਂ ਨੂੰ ਸਮਝ ਨਹੀਂ ਆ ਰਹੀ ਮੁੱਦਾ ਚੱਕਦਾ ਕੌਣ ਪਿਆ ਤੇ ਹੱਲ ਕੌਣ ਕਰ ਰਿਹਾ। ਉਹ ਕਹਿੰਦੇ ਆਪਸ ਹੀ ਲੜੀ ਜਾਂਦੇ, ਪਤਾ ਨਹੀਂ ਲੱਗਦਾ ਪਿਆ ਮੁੱਦੇ ਕੌਣ ਚੱਕਦਾ ਪਿਆ ਤੇ ਕੌਣ ਹੱਲ ਕਰੂਗਾ। ਦੇਖੋ ਕੇਪੀ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ ਕਿ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਜੀ ਆਪਾਂ ਚੋਣ ਲੜਨੀ 2022 ਦੀ, ਅਨਡਿਸਪਿਊਟਡ ਲੀਡਰ ਨੇ, 2-4-5 ਬੰਦਿਆਂ ਦੇ ਕਹਿਣ ਨਾਲ ਕੁਛ ਨਹੀਂ ਹੋਣਾ, ਹਾਈ ਕਮਾਂਡ ਦਾ ਫੈਸਲਾ ਹੁੰਦਾ। ਇਹ ਨਹੀਂ ਹੁੰਦਾ ਕਿ ਅੱਜ 4 ਬੰਦੇ ਉੱਠ ਕੇ ਜਾ ਕੇ ਸਵੇਰੇ ਕਹਿ ਦੇਣ ਜੀ ਸਾਨੂੰ ਇਹ ਸੀਐਮ ਨਹੀਂ ਚਾਹੀਦਾ ਤੇ ਇਹਨੂੰ ਬਦਲ ਦਿਓ, ਇਹੋ ਜਿਹਾ ਕੁਛ ਨਹੀਂ ਹੋਣਾ। ਇਹਨਾਂ ਦਾ ਜੋ ਤਜਰਬਾ ਵਾ, ਇਹਨਾਂ ਦਾ ਰਾਜਨੀਤਿਕ ਫਾਇਦਾ ਅਸੀਂ ਲਵਾਂਗੇ ਤਜਰਬੇ ਦਾ, ਅਗਲੀ ਇਲੈਕਸ਼ਨ ਵੀ ਇਹਨਾਂ ਦੇ ਅਗਵਾਈ 'ਚ ਲੜਾਂਗੇ ਔਰ ਜਿੱਤਾਂਗੇ। ਸਿੱਧੀ ਤੁਹਾਨੂੰ ਮੈਂ ਇੱਕ ਸਪਸ਼ਟ ਗੱਲ ਮੁੱਦਾ ਚੁੱਕਣਾ ਵਾ, ਸਰਕਾਰ ਫੈਸਲੇ ਸੀਐਮ ਸਾਹਿਬ ਨੇ ਲੈਣੇ ਆ, ਇਹ ਉਹਨਾਂ ਨੂੰ ਵੀ ਹੁਣ ਤੱਕ ਗੱਲ ਸਮਝ ਆ ਜਾਣੀ ਚਾਹੀਦੀ ਹੈ। ਹੁਣ ਮਹੀਨੇ ਤੋਂ ਵੱਧ ਹੋ ਗਿਆ ਸੰਗਠਨ ਦੀ ਜ਼ਿੰਮੇਵਾਰੀ ਉਹਨਾਂ ਨੂੰ ਮਿਲਿਆ, ਹੁਣ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ, ਸੰਗਠਨ ਦੀ ਜ਼ਿੰਮੇਵਾਰੀ ਨਹੀਂ ਤੇ ਕਿਸੇ ਨੂੰ ਸਲਾਹਕਾਰ ਨਾਲ ਲਾ ਲੈਣਾ ਚਾਹੀਦਾ ਉਹਨਾਂ ਨੂੰ। ਠੀਕ ਆ, ਹਾਂ ਗਰੇਵਾਲ ਸਾਹਿਬ ਬੋਲੋ। ਸਰ ਦੋ ਗੱਲਾਂ ਨੇ, ਪਹਿਲੀ ਗੱਲ ਇਹ ਕਹਿੰਦੇ ਕਿ ਲੀਗਲ ਐਡਵਾਈਸ ਦੇਣੀ ਚਾਹੀਦੀ, ਲੀਗਲ ਐਡਵਾਈਸ ਜੇ ਤੁਸੀਂ ਕਿਸੇ ਅਟਾਰਨੀ ਜਨਰਲ ਤੋਂ ਲੈਣੀ ਹੈ ਫਿਰ ਤਾਂ ਆਵਾ ਹੀ ਉੱਠ ਗਿਆ, ਇਹ ਤਾਂ ਕਦੇ ਕੋਈ ਕੇਸ ਹੀ ਨਹੀਂ ਜਿੱਤੇ ਗਏ ਪਿਛਲੇ 5 ਸਾਲਾਂ 'ਚ, ਪਹਿਲੀ ਗੱਲ। ਦੂਜੀ ਗੱਲ, ਮੈਂ ਲਗਾਤਾਰ ਪਿਛਲੇ 4 ਦਿਨਾਂ ਤੋਂ ਕਾਂਗਰਸ ਸਪੋਕਸਪਰਸਨ ਨੂੰ ਸੁਣ ਰਿਹਾ ਸਰ, ਜਿਹੜੀ ਇਹ ਗੱਲ ਕਹਿੰਦੇ ਨੇ ਕਿ ਸਿੱਧੂ ਸਾਹਿਬ ਨੂੰ ਹੁਣੇ ਨਸੀਹਤਾਂ ਦੇ ਰਹੇ ਨੇ, ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜੇ ਇੰਨੀ ਵੱਡੀ ਪ੍ਰੋਬਲਮ ਹੈ ਤਾਂ ਲਾ ਕੇ ਪਰੇ ਕਰ ਦਿਓ, ਜਾਂ ਤਾਂ ਕੈਬਨਿਟ ਵਾਲੇ ਮੰਤਰੀ ਛੱਡ ਦੇ, ਜਾਂ ਤੁਹਾਡਾ ਜਿਹੜਾ ਕਾਂਗਰਸ ਪ੍ਰੈਜ਼ੀਡੈਂਟ, ਜਦੋਂ ਕਾਂਗਰਸ ਪ੍ਰੈਜ਼ੀਡੈਂਟ ਦੀ ਪਾਰਟੀ ਨਾਲ ਕੋਆਰਡੀਨੇਸ਼ਨ ਨਹੀਂ ਹੈ, ਸਰਕਾਰ ਨਾਲ ਕੋਆਰਡੀਨੇਸ਼ਨ ਨਹੀਂ ਹੈ, ਫਿਰ ਕਿਵੇਂ ਜੀ ਕੰਮ ਕਿਵੇਂ ਚੱਲਣਾ? ਮੈਨੂੰ ਇਹ ਸਮਝਾਓ, ਕੰਮ ਕਿਹੜੇ ਹਿਸਾਬ ਨਾਲ ਚੱਲਣਾ? ਅਟਾਰਨੀ ਜਨਰਲ ਤਾਂ ਤੁਹਾਡਾ ਨਿਕੰਮਾ, ਪ੍ਰਧਾਨ ਤੁਹਾਡਾ ਤਾਂ ਨਿਕੰਮਾ, ਇਹ ਤੁਹਾਡਾ ਨਿਕੰਮਾ, ਤੇ ਕੰਮ ਕਿਵੇਂ ਚੱਲੂਗਾ ਜੀ? ਠੀਕ ਹੈ, ਹਾਂ ਮਿਸਟਰ ਪੁਲਰ, ਮੈਂ ਆ ਰਿਹਾ ਖੁੱਲਰ ਸਾਹਿਬ ਆ ਰਿਹਾ। ਦੇਖੋ ਮੈਂ ਕਾਂਗਰਸ ਦੇ ਪ੍ਰਵਕਤਾ ਨੂੰ ਉਹਨਾਂ ਦੀ ਗੱਲ ਸੁਣ ਰਿਹਾ ਸੀਗਾ ਤੇ ਗਰੇਵਾਲ ਸਾਹਿਬ ਦੀ ਵੀ ਗੱਲ ਸੁਣ ਰਿਹਾ ਸੀ, ਆਮ ਆਦਮੀ ਪਾਰਟੀ ਦੇ ਪ੍ਰਵਕਤਾ ਨੇ, ਔਰ ਬੜੀਆਂ ਸਲਾਹਾਂ ਦੇ ਰਹੇ ਆ, ਬੜੀਆਂ ਇਹ ਗੱਲਾਂ ਕਰ ਰਹੇ ਆ, ਇਹ ਅੱਜ ਆਪਣੀ ਪਾਰਟੀ ਦੇ ਹਾਲਾਤ ਦੇਖਣ ਝੋਲੀ ਅੱਡ ਕੇ ਮਿੰਨਤਾਂ ਕੀਤੀਆਂ ਜਾ ਰਹੀਆਂ ਸੀਐਮ ਚਿਹਰੇ ਵਾਸਤੇ, ਕਦੀ SP ਓਬਰਾਏ ਦੀਆਂ, ਕਦੀ ਕਿਸੇ ਦੀਆਂ, ਕਦੀ ਕਿਸੇ ਦੀਆਂ। ਤੁਹਾਡੇ ਕੋਲ ਆਪਣੇ ਕੋਲ ਅੱਜ ਜਿਹੜੇ ਤੁਹਾਡੇ ਆਪਣਾ ਪ੍ਰਧਾਨ ਹੈ ਪੰਜਾਬ ਦਾ, ਉਹਨੂੰ ਤੁਸੀਂ ਸਾਈਡਲਾਈਨ ਕੀਤਾ ਹੋਇਆ, ਉਹਨੂੰ ਤੁਸੀਂ ਪੁੱਛ ਨਹੀਂ ਰਹੇ ਹੋ, ਚਾਹੇ ਉਹ ਚੀਮਾ ਹੈ ਉਹਨੂੰ ਸਾਈਡਲਾਈਨ ਕੀਤਾ ਹੋਇਆ, ਦਿੱਲੀਓਂ ਲਿਆ ਕੇ 2 ਬੰਦੇ ਬਿਠਾਏ ਹੋਏ ਹੈ, ਤੁਸੀਂ ਤਾਂ ਗੋਲਕ ਲਾ ਲਈ ਹੁਣ।
ਚਲੋ ਮੈਂ ਤੁਸੀਂ ਆਪਣੀ ਗੱਲ ਵੀ ਦੇਖੋ ਨਾ ਤੁਸੀਂ ਕਿਹੜੇ ਰਾਹ ਚੱਲ ਰਹੇ ਹੋ ਤੁਹਾਨੂੰ ਸਾਡੀ ਬੜੀ ਜਾਣਕਾਰੀ ਹੈ ਤੇ ਗੋਲਕ ਨਾਲ ਤੁਹਾਨੂੰ ਪਿਆਰ ਹੈ ਜੀ ਸਾਨੂੰ ਪਿਆਰ ਨਹੀਂ ਤੁਹਾਨੂੰ ਸਾਡੀ ਬਹੁਤ ਜਾਣਕਾਰੀ ਹੈ ਗੋਲਕ ਵਾਲੇ ਪਾਸੇ ਅਸੀਂ ਨਹੀਂ ਮੈਂ ਇੱਕ ਛੋਟਾ ਬ੍ਰੇਕ ਲੈ ਲਵਾਂ ਮੈਂ ਬ੍ਰੇਕ ਲੈ ਲਵਾਂ ਪਲੀਜ਼ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਸੀਐਮ ਫੇਸ ਤੇ ਸਾਰੀਆਂ ਪਾਰਟੀਆਂ ਵਿੱਚ ਕਮਸਾਨ ਆ ਜਿਹੜਾ ਦਿਖਦਾ ਪਿਆ ਤੇ ਬ੍ਰੇਕ ਤੋਂ ਵਾਪਸ ਆ ਕੇ ਮੁੱਦਿਆਂ ਦੀ ਗੱਲ ਵਾਰ-ਵਾਰ ਅਸੀਂ ਕਰ ਰਹੇ ਹਾਂ ਤੇ ਮੁੱਦਿਆਂ ਤੇ ਫਿਰ ਫੋਕਸ ਕਰਾਂਗੇ ਪੰਜਾਬ 'ਚ ਮੁੱਖ ਮੰਤਰੀ ਚਿਹਰੇ ਤੇ ਕਮਸਾਨ ਵਿਚਾਲੇ ਮੁੱਦੇ ਕਿਤੇ ਪ੍ਰਸਮਜੀਤ ਸਿੰਘ ਇਹਨਾਂ ਦੇ ਜਿਹੜੇ ਆਪਸੀ ਲੜਾਈ ਦੇ ਵਿਚਾਲੇ ਇੱਕ ਚੀਜ਼ ਤਾਂ ਜ਼ਰੂਰ ਸਾਨੂੰ ਸਮਝਣੀ ਚਾਹੀਦੀ ਹੈ ਪ੍ਰਸਮਜੀਤ ਸਿੰਘ ਜੇ ਨਵਜੋਤ ਸਿੰਘ ਸਿੱਧੂ PPA ਵਾਲਾ ਮੁੱਦਾ ਚੱਕਦੇ ਪਏ ਆ ਪ੍ਰਗਟ ਸਿੰਘ ਹਰਾ ਨੇ ਇਸ ਤੋਂ ਪਹਿਲਾਂ ਬੜੇ ਦੇਰ ਪਹਿਲਾਂ ਇਹ ਮੁੱਦੇ ਚੱਕੇ ਸੀਗੇ ਜੇ ਕੈਪਟਨ ਅਮਰਿੰਦਰ ਸਿੰਘ ਇਹ ਗੱਲ ਕਹਿ ਰਿਹਾ ਕਿ ਅਸੀਂ ਲੀਗਲ ਟੀਮ ਨਾਲ ਗੱਲ ਕੀਤੀ ਹੈ ਜਾਂ ਹੋਰ ਇਹਨਾਂ ਦੇ ਸਪੋਕਸਪਰਸਨ ਵੀ ਇਹ ਗੱਲ ਕਹਿ ਰਹੇ ਆ ਨਵਜੋਤ ਸਿੰਘ ਸਿੱਧੂ ਕੀ ਚਾਹੁੰਦੇ ਆ ਕਿ PPA ਵਾਲੇ ਮੁੱਦੇ 'ਤੇ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਖੁੱਲ੍ਹ ਕੇ ਬੋਲ ਦੇਣ ਖੁੱਲ੍ਹ ਕੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਜਾਵੇ ਉਸ ਤੋਂ ਬਾਅਦ ਉਹ ਪ੍ਰਾਈਵੇਟ ਕੰਪਨੀਆਂ ਅਦਾਲਤਾਂ ਚਲੀਆਂ ਜਾਣ ਨਵਜੋਤ ਸਿੰਘ ਸਿੱਧੂ ਦੀ ਵੀ ਰਹਿ ਜਾਵੇ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਵੀ ਰਹਿ ਜਾਵੇ ਕਿਤੇ ਇਹ ਪਾਲਿਸੀ ਤਾਂ ਨਹੀਂ ਰਸਮਜੀਤ ਸਿੰਘ ਦੇਖੋ ਪ੍ਰਿੰਸ ਜੀ ਜਿਹੜੀ ਗੱਲ ਕਹਿ ਰਹੇ ਆ ਇੱਕ ਤਾਂ ਦੇਖੋ ਰਾਵਤ ਨੇ ਤੇ ਆਪਣੇ ਵਚਨ ਬਿਲਾਸ ਵਾਪਸ ਲੈ ਲਏ ਹੁਣ ਇਹ ਕਹਿ ਰਹੇ ਉਹੀ ਗੱਲ ਜਿਹੜੀ ਰਾਵਤ ਨੇ ਕਹਿ ਕੇ ਪਛਾਣ ਹਟੇ ਆ ਇਹ ਅਗਲੀ ਚੋਣ ਸਾਡੇ ਕੈਪਟਨ ਦੇ ਅਗਵਾਈ ਦੇ ਵਿੱਚ ਹੀ ਲੜੀ ਜਾਊਗੀ ਆਪਾਂ ਵਾਰ ਵਾਰ ਇਹੋ ਜਿਹੀਆਂ ਗੱਲਾਂ ਕਾਹਨੂੰ ਕਰਨੇ ਆ ਜਦ ਰਾਵਤ ਨੇ ਹੀ ਕਹਿ ਤਾ ਕਿ ਸਾਰੇ ਹੀ ਰਲ ਕੇ ਲੜਾਂਗੇ ਕੇਂਦਰੀ ਲੀਡਰਸ਼ਿਪ ਵੀ ਵਿੱਚੇ ਨਵਜੋਤ ਸਿੱਧੂ ਵਿੱਚੇ ਪ੍ਰਗਟ ਵਿੱਚੇ ਕੈਪਟਨ ਸਾਹਿਬ ਤੇ ਆਪਾਂ ਫਿਰ ਵਾਰ ਵਾਰ ਲੋਕਾਂ ਦੇ ਵਿੱਚ ਇਹੋ ਜਿਹਾ ਕੋਈ ਕਨਫਿਊਜ਼ਨ ਨਾ ਕਰੀਏ ਮੈਂ ਕੋਈ ਬਹੁਤਾ ਮੇਰੀ ਲੋੜ ਨਹੀਂ ਗੱਲਾਂ ਕਰਦੀ ਇਹਨਾਂ ਦੇ ਪਾਰਟੀ ਦਾ ਅੰਦਰੂਨੀ ਮਾਮਲਾ ਮੈਂ ਤੇ ਵੈਸੇ ਗੱਲ ਕਰਦਾ ਜਿਹੜੀ ਗੱਲ ਤੁਸੀਂ ਕਹਿੰਦੇ ਆ ਇਹਨਾਂ ਨੇ ਫਿਰ ਦੂਸਰਾ ਕਿਹਾ ਕਿ ਦੇਖੋ ਜੀ ਏਡਾ ਗਹਿ ਗੱਚ ਮਾਮਲਾ ਕਾਨੂੰਨ ਮਾਮਲਾ ਇਸ ਟਾਈਮ ਤੇ ਦਿਓ ਇੱਧਰੋਂ ਕਹੋ ਤੇ ਉੱਧਰੋਂ ਥੋੜੀ ਹੋ ਜਾਂਦਾ ਜਾਣੀ ਸਾਢੇ ਚਾਰ ਸਾਲ ਦੇ ਉੱਤੇ ਐਨ ਲੀਕ ਹੀ ਫੇਰ ਦਿੱਤੀ ਵੀ ਉਹ ਤੇ ਟਾਈਮ ਹੀ ਨਹੀਂ ਸੀ ਉਹ ਤੇ ਸਿਰਫ ਵਾਰਮ ਅਪ ਹੋਣ ਦਾ ਟਾਈਮ ਸੀ ਨਹੀਂ ਇਸ ਤਰ੍ਹਾਂ ਨਹੀਂ ਸੀਗੀ ਗੱਲ ਬਹੁਤ ਲੰਬਾ ਸਮਾਂ ਸੀਗਾ ਕੋਰਟਾਂ 'ਚ ਗਏ ਕੋਰਟਾਂ ਨੇ ਵੱਡੇ ਫਾਈਨ ਚਾਰਜ ਕੀਤੇ ਅਤੁਲ ਨੰਦਾ ਫੇਲ ਹੋਇਆ ਵਾਰ ਵਾਰ ਅਤੁਲ ਨੰਦੇ ਤੇ ਸਵਾਲ ਹੋਏ ਅਜੇ ਤੱਕ ਉਹਨੂੰ ਚੇਂਜ ਨਹੀਂ ਕੀਤਾ ਫਿਰ ਇਸੇ ਤਰੀਕੇ ਨਾਲ STF ਵਾਲਾ ਜਿਹੜਾ ਮੁੱਦਾ ਰੱਖਿਆ ਹੋਇਆ ਉਸਦਾ ਲਿਫਾਫਾ 2.5 ਸਾਲ ਹੋਏ ਖੋਲਿਆ ਨਹੀਂ ਇਹ ਵੀ ਨਵਜੋਤ ਸਿੰਘ ਸਿੱਧੂ ਜ਼ਿੰਮੇਵਾਰ ਥੋੜ੍ਹੀ ਹੈ ਇਹਦੇ ਲਈ ਕਿੰਨਾ ਕੁ ਟਾਈਮ ਲੱਗਣਾ ਸੀ ਮੈਨੂੰ ਲੱਗਦਾ ਕਿਤੇ ਬਦਨੀਤੀ ਹੈਗੀ ਹੈ ਜਿਹਦੇ ਕਰਕੇ ਵਾਬਰੋਲਾ ਐਡਾ ਖੜਾ ਹੋਇਆ ਐਵੇਂ ਮਨਿਸਟਰ 4-4 ਇਕੱਠੇ ਹੋ ਕੇ ਤੇ 2 ਦਰਜਨਾਂ MLA ਐਵੇਂ ਬਗਾਵਤ ਨਹੀਂ ਹੁੰਦੀ ਹੈ ਕਿਤੇ ਨਾ ਕਿਤੇ ਥੱਲੇ ਇੱਕ ਬਹੁਤ ਵੱਡੀ ਨਿਰਾਸ਼ਤਾ ਹੈਗੀ ਹੈ ਔਰ ਇਸ ਗੱਲ ਦਾ ਅੰਦਰ ਇੱਕ ਵੱਡੇ ਸੈਕਸ਼ਨ ਨੂੰ ਕਾਂਗਰਸ ਦੇ ਨੂੰ ਭਰੋਸਾ ਹੋ ਗਿਆ ਕਿ ਕੈਪਟਨ ਨੇ ਕਰਨਾ ਕੁਛ ਨਹੀਂ ਤਾਂਹੀਂ ਤੇ ਉਹ ਘੇਰਾਬੰਦੀ ਵਾਲਾ ਰੋਜ਼ ਬਿਆਨ ਪਬਲਿਕਲੀ ਦਬਾਅ ਸਾਰਾ ਕੁਝ ਚੱਲ ਰਿਹਾ ਇਹ ਘਮਾਸਾਨ ਨੂੰ ਜਿੰਨਾ ਛੇਤੀ ਤੁਸੀਂ ਸੂਤਰ ਕਰ ਲਓਗੇ ਠੀਕ ਹੈ ਜੇ ਇੰਝ ਹੀ ਚੱਲਦਾ ਰਿਹਾ ਤੇ ਫਿਰ ਖਾਲੀ ਡੱਬੇ ਹੀ ਨਿਕਲਣੇ ਆ ਮੈਂ ਤੁਹਾਨੂੰ ਇੰਨੀ ਗੱਲ ਕਹਿ ਦਿੰਦਾ ਹਾਂ ਆਪਾਂ ਪੋਚਾ ਪਾਚੀ ਨਾ ਪਾਓ ਇਸ ਪੰਜਾਬ ਦੇ ਹਿੱਤ ਵਿੱਚ ਜੋ ਵੀ ਨਵਜੋਤ ਸਿੰਘ ਸਿੱਧੂ ਜਾਂ ਹੋਰ ਕੋਈ ਹੈ ਮੈਂ ਨਹੀਂ ਕਹਿੰਦਾ ਕਿ ਤੁਸੀਂ ABC ਦੀ ਨਵਜੋਤ ਸਿੰਘ ਸਿੱਧੂ ਹੋਏ ਜਾਂ ਨਾ ਹੋਏ ਪ੍ਰਗਟ ਹੋਏ ਜਾਂ ਨਾ ਹੋਏ ਆਪਣਾ ਹੀ ਲੀਡਰਸ਼ਿਪ ਦਾ ਇੱਕ ਫਰਜ਼ ਬਣਦਾ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਕਿੰਨੇ ਕੁ ਪੂਰੇ 4.5 ਸਾਲ 'ਚ ਹੋਏ ਉਹਨੂੰ ਰਿਵਿਊ ਕਰ ਲੈਣਾ ਚਾਹੀਦਾ ਨਹੀਂ ਤੇ ਕੇਂਦਰੀ ਲੀਡਰਸ਼ਿਪ ਜਿਵੇਂ ਉਹਨਾਂ ਨੇ 18 ਨਿਕਾਤੀ ਪ੍ਰੋਗਰਾਮ ਇਹਨਾਂ ਨੂੰ ਭੇਜਿਆ ਕਿ ਉਹਨਾਂ ਨੂੰ 3-4 ਹਫ਼ਤੇ ਦੇ ਅੰਦਰ ਅੰਦਰ ਸਿਰੇ ਲਾ ਕੇ ਸਾਨੂੰ ਰਿਪੋਰਟ ਕਰੋ ਇਹ ਮਸਲੇ ਨਹੀਂ ਸੀ ਪ੍ਰਿੰਸ ਜੀ ਉੱਠਣੇ ਜੇ ਕੈਪਟਨ ਸਾਹਿਬ ਨੇ ਆਪਣਾ ਸਿਸਵਾਂ ਵਾਲੇ ਪੈਲੇਸ ਤੋਂ ਬਾਹਰ ਨਿਕਲ ਕੇ ਲੋਕਾਂ ਨੂੰ ਮਿਲਦੇ ਰਹਿੰਦੇ ਸੁਣਦੇ ਰਹਿੰਦੇ ਤੇ ਪੰਜਾਬ ਦੇ ਵਿੱਚ ਕੁਛ ਨਾ ਕੁਛ ਕਰਦੇ ਰਹਿੰਦੇ ਰਹੀ ਗੱਲ ਇੱਕ ਲਾਸਟ ਗੱਲ ਰਹੀ ਗੱਲ ਗਰੇਵਾਲ ਜੀ ਦੀ ਚਿਹਰੇ ਦੀ ਭਾਈ ਦੇਖੋ ਕੇਜਰੀਵਾਲ ਜੀ ਵੀ ਚਿਹਰਾ ਤੇ ਇੱਕ ਸਿੱਖ ਚਿਹਰਾ ਤੇ ਲੱਭਦੇ ਹੀ ਫਿਰਦੇ ਆ ਕਿਉਂ ਨਹੀਂ ਕੋਈ ਮੈਰਿਟ ਵਾਲਾ ਬੰਦਾ ਕਿਉਂ ਨਹੀਂ ਗਰੇਵਾਲ ਹੋ ਸਕਦਾ ਕਿਉਂ ਨਹੀਂ ਭਗਵੰਤ ਮਾਨ ਹੋ ਸਕਦਾ ਕਿਉਂ ਨਹੀਂ ਕੋਈ ਪਾਰਟੀ ਦਾ ਪੁਰਾਣਾ ਬੰਦਾ ਹੋ ਸਕਦਾ ਚਿਹਰੇ ਜਿਹੜੇ ਤੁਸੀਂ ਲੱਭਦੇ ਆ ਨਹੀਂ ਨਹੀਂ ਸਿੱਖ ਚਿਹਰਾ ਲੱਭਣਾ ਇਹਦਾ ਮਤਲਬ ਸਿੱਖ ਹਿੰਦੂ ਮੁਸਲਮਾਨ ਦੀ ਰਾਜਨੀਤੀ ਸਾਰੀ ਜਗ੍ਹਾ ਹੋ ਰਹੀ ਹੈ ਇਸ ਨੂੰ ਆਪਾਂ ਓਪਨਲੀ ਕਹੀਏ ਜੇ ਆਪਾਂ ਉੱਤਰਾਖੰਡ ਜਾਂਦੇ ਹਾਂ ਤਾਂ ਉੱਥੇ ਅਸੀਂ ਉਹਨਾਂ ਨੂੰ ਪੂਰੀ ਦੁਨੀਆ ਦੀ ਇੱਕ ਹਿੰਦੂ ਪਿਲਗ੍ਰੀਮੇਜ ਦੀ ਇੱਕ ਰਾਜਧਾਨੀ ਬਣਾਉਣਾ ਚਾਹੁੰਦੇ ਉੱਤਰਾਖੰਡ ਨੂੰ ਇੱਥੇ ਆ ਕੇ ਅਸੀਂ ਸਿੱਖ ਬਣਾਉਣਾ ਚਾਹੁੰਦੇ ਹਾਂ ਥੋੜਾ ਜਿਹਾ ਮੇਰਾ ਖਿਆਲ ਹੈ ਇਹ ਨਵੀਂ ਪਾਰਟੀ ਹੈ ਇਹਨਾਂ ਨੂੰ ਇਹਨਾਂ ਲੀਹਾਂ ਤੇ ਪੁਰਾਣੀਆਂ ਪਾਰਟੀਆਂ ਦੀਆਂ ਲੀਹਾਂ ਤੇ ਨਹੀਂ ਚੱਲਣਾ ਚਾਹੀਦਾ ਅਹਿਬਾਬ ਗਰੇਵਾਲ ਜੀ ਪ੍ਰਸਮਜੀਤ ਸਿੰਘ ਨੇ ਸਵਾਲ ਖੜਾ ਕੀਤਾ ਹੁੰਦਾ ਤੁਸੀਂ ਜਵਾਬ ਵੀ ਦੇ ਦਿਓ ਮੇਰੇ ਨਾਲ ਸਵਾਲ ਲੈ ਲਿਓ ਆਮ ਆਦਮੀ ਪਾਰਟੀ ਦਾ ਸੀਐਮ ਫੇਸ ਹੈ ਪੈਰਾਸ਼ੂਟ ਕੈਂਡੀਡੇਟ ਹੋਊਗਾ ਇਹ ਅਸੀਂ ਮੰਨ ਕੇ ਚੱਲੀਏ ਕੇਪੀ ਜੀ ਆਮ ਆਦਮੀ ਪਾਰਟੀ ਦਾ ਸੀਐਮ ਫੇਸ ਆਮ ਆਦਮੀ ਪਾਰਟੀ ਦਾ ਪੁਰਾਣਾ ਵਰਕਰ ਹੋਊਗਾ ਪਹਿਲੀ ਗੱਲ
ਦੂਜੀ ਗੱਲ ਮੈਂ ਪਹਿਲਾਂ ਵੀ ਇਸ ਗੱਲ ਦਾ ਜਵਾਬ ਦੇ ਚੁੱਕਾ ਕਿ ਜਦੋਂ ਇੱਕ ਸਟੇਟ ਜਿਹਦੇ ਚ ਸਿੱਖ ਮੈਜੋਰਿਟੀ ਹੈ ਜੇ ਉਸ ਮੈਜੋਰਿਟੀ ਨੂੰ ਤੁਸੀਂ ਚਿਹਰਾ ਨਹੀਂ ਲਾਓਗੇ ਤੁਸੀਂ ਗਲਤ ਕਰ ਰਹੇ ਹੋ। ਇਹਦੇ ਚ ਕੋਈ ਹਿੰਦੂ ਸਿੱਖ ਸਿਆਸਤ ਦੀ ਗੱਲ ਬਿਲਕੁਲ ਨਹੀਂ ਹੈ। ਆਪਾਂ ਸਭ ਇਤਿਹਾਸ ਜਾਣਦੇ ਹਾਂ ਕਿ ਪੰਜਾਬੀ ਸੂਬਾ ਕਿਵੇਂ ਬਣਵਾਇਆ ਸੀਗਾ, ਸੋ ਇਹ ਬੜਾ ਕਲੀਅਰ ਹੈ। ਤੀਜੀ ਰਹੀ ਗੱਲ ਸਰ, ਮੈਂ ਇੱਕ ਗੱਲ ਕਹਿ ਰਿਹਾ, ਸਾਨੂੰ ਟਾਈਮ ਇਸ ਲਈ ਲੱਗ ਰਿਹਾ ਕਿਉਂਕਿ ਅਸੀਂ ਇੱਕ ਹਲੇ ਵੀ ਨਵੀਂ ਪਾਰਟੀ ਹੋਣ ਕਰਕੇ ਅਸੀਂ ਫਾਰਮੇਟਿਵ ਸਟੇਜ ਹਾਂ, ਅਸੀਂ ਆਪਣਾ ਸੰਗਠਨ ਖੜਾ ਕਰ ਰਹੇ ਹਾਂ। ਅਸੀਂ ਪਹਿਲਾਂ ਅੰਗੂ ਕਾਲੀ ਨਹੀਂ ਕਰਨਾ ਚਾਹੁੰਦੇ, ਅਸੀਂ ਸਮਾਂ ਆਉਣ ਤੇ ਸਾਰਾ ਕੁਛ ਅਨਾਊਂਸ ਕਰਾਂਗੇ ਤੇ ਪਾਰਟੀ ਦੇ ਵਿੱਚੋਂ ਹੀ ਬੰਦਾ ਆਊਗਾ। ਜਿਹੜੀਆਂ ਪਾਰਟੀਆਂ ਚੱਲਦੀਆਂ ਕਿਸੇ ਪਰਿਵਾਰ ਦੇ ਨਾਮ ਤੇ ਨੇ ਜਿੱਥੇ ਲੀਡਰ ਉਸ ਪਰਿਵਾਰ ਤੋਂ ਅੱਡ ਹੋ ਹੀ ਨਹੀਂ ਸਕਦਾ, ਉਹਨਾਂ ਨੂੰ ਡੈਮੋਕ੍ਰੇਸੀ ਬਾਰੇ ਜਾਂ ਚਿਹਰਿਆਂ ਬਾਰੇ ਬੋਲਣ ਦਾ ਕੋਈ ਹੱਕ ਨਹੀਂ ਹੈਗਾ। ਚਲੋ ਠੀਕ ਹੈ, ਪ੍ਰਿੰਸ ਕੁਲਰ ਸਾਹਿਬ, ਪ੍ਰਿੰਸ ਕੁਲਰ ਸਾਹਿਬ, ਨਿਓਸ ਸਿੱਧੂ ਜਲਦਬਾਜ਼ੀ ਵਿੱਚ ਹੈ, ਤੁਸੀਂ ਜਲਦਬਾਜ਼ੀ ਵਿੱਚ ਨਹੀਂ ਹੈਗੇ। ਜਿਵੇਂ ਪ੍ਰੋਫੈਸਰ ਮਨਜੀਤ ਸਿੰਘ ਕਹਿ ਰਿਹਾ ਕਿ 4.5 ਸਾਲ ਤੁਸੀਂ ਵਾਮ ਆਪ ਹੀ ਹੁੰਦੇ ਰਹੇ ਅਤੇ ਹੁਣ ਇਹ ਨਹੀਂ ਹੈਗਾ ਕਿ ਸਿੱਧੂ ਸਾਹਿਬ ਸਵੇਰੇ ਉੱਠ ਕੇ ਕਹਿਣ ਪੀ ਪੀ ਏ ਰੱਦ ਕਰੋ, ਇੱਦਾਂ ਤਾਂ ਹੋ ਨਹੀਂ ਸਕਦਾ। ਪ੍ਰਿੰਸ ਕੁਲਰ ਸਾਹਿਬ, ਇਹੀ ਲਾਈਨ ਤੁਸੀਂ ਦੁਬਾਰਾ ਕਹਿਣਾ ਕੇ ਪੀ ਜੀ? ਮੈਂ ਨਾ ਪਹਿਲਾਂ ਪ੍ਰੋਫੈਸਰ ਸਾਹਿਬ ਦੀ ਗੱਲ ਦਾ ਜਵਾਬ ਦੇ ਦਿਆਂ, ਮੈਂ ਤੁਸੀਂ ਗੱਲ ਚਿਹਰੇ ਦੀ ਕੀਤੀ ਸੀ, ਮੈਂ ਉਹਦਾ ਜਵਾਬ ਦਿੱਤਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਜੀ ਦੀ ਅਗਵਾਈ ਦੇ ਹੇਠ ਲੜਾਂਗੇ ਔਰ ਸਾਰੇ ਮਿਲ ਕੇ ਚੁਣਾਵ ਲੜਾਂਗੇ। ਇਹ ਨਹੀਂ ਕਿਹਾ ਮੈਂ ਕਿ ਜੀ ਪ੍ਰਗਟ ਜੀ ਉਹਦੇ 'ਚ ਨਹੀਂ ਹੋਣਗੇ ਜਾਂ ਸਿੱਧੂ ਜੀ ਉਹਦੇ 'ਚ ਨਹੀਂ ਹੋਣਗੇ, ਸਾਰੇ ਬੰਦੇ ਆਪਣਾ ਕੰਮ ਕਰਨਗੇ ਬੂਥ ਦੇ ਕਾਰਜਕਰਤਾ ਤੋਂ ਲੈ ਕੇ ਸੀਐਮ ਸਾਹਿਬ ਤੱਕ। ਦੂਜੀ ਗੱਲ ਇਹ ਆ ਜਿਹੜੀ ਤੁਸੀਂ ਪ੍ਰੋਫੈਸਰ ਸਾਹਿਬ ਨੇ ਕਹੀ ਕਿ 4.5 ਸਾਲ ਤਾਂ ਉਹਦੇ 'ਚ ਪ੍ਰੋਫੈਸਰ ਸਾਹਿਬ 2 ਸਾਲ ਕੋਵਿਡ 'ਚ ਲੰਘੇ, ਜਾਂ ਤੇ ਦੱਸੋ ਬਦਨੀਤੀ, ਤੁਸੀਂ ਸ਼ਬਦ ਵਰਤਿਆ, ਬਦਨੀਤੀ ਸਾਡੀ ਤਦ ਹੁੰਦੀ ਜੀ ਅਸੀਂ ਉੱਥੇ ਕੰਮ ਨਾ ਕੀਤਾ ਹੁੰਦਾ, ਅਸੀਂ ਕੋਟਾਂ 'ਚ ਨਾ ਗਏ ਹੁੰਦੇ। ਜੇ ਅਕਾਲੀ ਦਲ ਬੀਜੇਪੀ ਦੇ ਜਿਹੜੇ ਕਲੌਜ਼ ਪਾਏ ਗਏ ਜੇ ਉਹ ਪਾਏ ਨੇ ਉਹਨਾਂ ਨੇ। ਪ੍ਰਿੰਸ ਕੁਲਰ ਸਾਹਿਬ, ਮੈਂ ਇੱਕ ਤੁਹਾਨੂੰ ਬੜੀ ਸਧਾਰਨ ਜੀ ਸਰ ਗੱਲ ਕਹਿਣਾ ਚਾਹੁੰਦਾ ਪ੍ਰਿੰਸ ਕੁਲਰ ਸਾਹਿਬ, ਜਿਹਦਾ ਤੁਸੀਂ ਜਵਾਬ ਦੇ ਸਕੋ। ਨਿਓਸ ਸਿੱਧੂ ਇੱਕ ਵੀਡੀਓ ਪਾ ਰਿਹਾ, ਉਹਦੇ ਵਿੱਚ ਪੀ ਪੀ ਏ ਦੀ ਗੱਲ ਕਰਦੇ, ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕੀਤੀ ਹੈ। ਅੱਜ ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਕਿ ਲੀਗਲ ਅਸੀਂ ਕਿਹੜਾ ਟਰਾਈ ਨਹੀਂ ਕੀਤੀ ਗੀ, ਤੁਸੀਂ ਨਿਓਸ ਸਿੱਧੂ ਦੇ ਪੇਜ 'ਤੇ ਜਾ ਕੇ ਜਾਂ ਨਿਓਸ ਸਿੱਧੂ ਨੂੰ ਇੱਕ ਬਿਆਨ ਜਾਰੀ ਕਰਕੇ, ਜਿਵੇਂ ਤੁਸੀਂ ਖੱਟਰ ਸਾਹਿਬ ਦੇ ਵਿਰੁੱਧ ਬਿਆਨ ਜਾਰੀ ਕੀਤਾ, ਇੱਕ ਨਿਓਸ ਸਿੱਧੂ ਨੂੰ ਬਿਆਨ ਜਾਰੀ ਕਰਕੇ ਦੱਸੋ ਕਿ ਸਿੱਧੂ ਸਾਹਿਬ ਇੱਦਾਂ ਨਹੀਂ ਹੁੰਦਾ ਗਾ, ਤੁਸੀਂ ਅੱਜ ਪ੍ਰਧਾਨ ਬਣੇ, ਉਸ ਤੋਂ ਪਹਿਲਾਂ ਅਸੀਂ ਕੋਸ਼ਿਸ਼ਾਂ ਕਰ ਚੁੱਕੇ ਹਾਂ, ਜਾਖੜ ਸਾਹਿਬ ਵੀ ਮੁੱਦੇ ਚੱਕਦੇ ਰਹੇ ਆ, ਜਾਖੜ ਸਾਹਿਬ ਵੇਲੇ ਵੀ ਕੋਸ਼ਿਸ਼ਾਂ ਹੋਈਆਂ, ਤੁਸੀਂ ਦੱਸ ਦਿਓ ਨਾ ਖੁੱਲਰ ਸਾਹਿਬ ਖੁੱਲ੍ਹ ਕੇ ਦੱਸੋ। ਡਰਾਮੇਬਾਜ਼ ਆ, ਕਹਿ ਦੋ ਫਿਰ, ਮੈਂ ਤੁਹਾਨੂੰ ਮੌਕਾ ਦੇ ਰਿਹਾ। ਨਹੀਂ ਤੁਸੀਂ ਕੇਪੀ ਜੀ ਆਪਣੀ ਗੱਲ ਮੇਰੇ ਮੂੰਹ ਚ ਨਾ ਪਾਓ। ਦੂਜੀ ਗੱਲ ਜਿਹੜੀ ਤੁਸੀਂ ਕੀਤੀ ਹੈ, ਗਰੇਵਾਲ ਸਾਹਿਬ ਨੇ ਗੱਲ ਕੀਤੀ ਹੈ, ਇਹ ਜਿਹੜੇ ਚਿਹਰੇ ਦੀ ਗੱਲ ਕਰ ਰਹੇ ਇਹ ਤੇ ਹਰੇਕ ਜਗ੍ਹਾ ਬੀਜੇਪੀ ਵਾਂਗੂ ਰਾਜਨੀਤੀ ਕਰਦੇ ਆ, ਪੋਲਰਾਈਜੇਸ਼ਨ ਆਫ ਵੋਟ ਦੀ, ਜਿੱਥੇ ਗਏ ਉੱਥੋਂ ਦੀ ਗੱਲ ਕਰਦੇ ਨਹੀਂ, ਇਹਨਾਂ ਕੋਈ ਚਿਹਰਾ ਨਹੀਂ ਹੈ। ਕਿੱਥੋਂ ਅਬਰਾਏ ਸਾਹਿਬ ਨੂੰ ਇਹ ਲੈਣਾ ਚਾਹ ਰਹੇ ਸੀ? ਮੈਨੂੰ ਦੱਸੋ, ਬਾਪ ਜੀ ਨੇ ਹੁਣੇ ਕਿਹਾ ਕਿ ਜੀ ਅਸੀਂ ਪੁਰਾਣੇ ਕਾਰਜਕਰਤਾ ਨੂੰ ਸੀਐਮ ਦਾ ਚਿਹਰਾ ਬਣਾਉਣਾ ਹੈ। ਓਬਰਾਏ ਸਾਹਿਬ ਵਾਲੀ ਖਬਰ ਕਿੰਨੇ ਪਬਲਿਸ਼ ਕੀਤੀ ਹੈ, ਕਿੱਥੋਂ ਆਈ ਹੈ ਸਰ, ਮੈਂ ਉਸ 'ਤੇ ਡਿਬੇਟ ਨਹੀਂ ਕਰਨਾ ਚਾਹੁੰਦਾ ਗਾ। ਜੇ ਮੈਂ ਓਬਰਾਏ ਸਾਹਿਬ ਵਾਲਾ ਜ਼ਿਕਰ ਕਰੂੰਗਾ ਤਾਂ ਫਿਰ ਅਕਾਲੀ ਦਲ ਵਾਲੇ, ਆਮ ਆਦਮੀ ਪਾਰਟੀ ਵਾਲੇ, ਕਾਂਗਰਸ ਵਾਲੇ ਬਹੁਤ ਸਾਰੇ ਸਵਾਲ ਮੇਰੇ ਅੱਗੇ ਆ ਜਾਣਗੇ। ਖੁੱਲਰ ਸਾਹਿਬ, ਉਹਨਾਂ ਨੂੰ ਨਾ ਹੀ ਛੇੜੀ ਤਾਂ ਚੰਗੀ ਗੱਲ ਹੈ ਸਰ, ਜਿਨ੍ਹਾਂ ਨੇ ਉਹ ਖਬਰ ਚਲਾਈ ਹੈ ਜਾਂ ਜਿਨ੍ਹਾਂ ਨੇ ਜਿਸ ਸੋਰਸ ਨਾਲ ਚਲਾਈ ਹੈ ਸਰ, ਮੈਂ ਉਹਨਾਂ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ ਗਾ। ਓਬਰਾਏ ਸਾਹਿਬ ਵਾਲਾ ਕੋਈ ਇਸ਼ੂ ਨਹੀਂ ਹੈਗਾ ਸਰ ਇਹ ਅੱਜ। ਹਰਜੀਤ ਭੁੱਲਰ, ਕੀ ਕਹਿਣਾ ਚਾਹ ਰਹੇ ਤੁਸੀਂ ਉਦੋਂ ਹੱਥ ਚੱਕ ਰਹੇ ਸੀਗੇ? ਦੇਖੋ, ਇਸ ਤਰ੍ਹਾਂ ਹੈ ਕਿ ਜਿਹੜਾ ਕਾਂਗਰਸ ਦਾ ਅੱਜ ਦਾ ਮਸਲਾ ਜਿਸ ਤਰ੍ਹਾਂ ਚੱਲ ਰਿਹਾ ਆਪਸ ਵਿੱਚ ਇਹਨਾਂ ਦਾ, ਖੁੱਲਰ ਸਾਹਿਬ ਵੀ ਉਸ ਚੀਜ਼ ਨੂੰ ਘੁਮਾ ਫਰਾ ਕੇ ਕਰ ਰਹੇ ਆ। ਸਿੱਧਾ ਜਿਹਾ ਸੋਰਸ ਹੈ ਕਿ ਅੱਜ ਨਵਜੋਤ ਸਿੱਧੂ ਜਿਸ ਤਰੀਕੇ ਨਾਲ ਅੱਡ ਹੋ ਕੇ ਤੁਰ ਰਹੇ ਹੈ ਔਰ ਉਹਨਾਂ ਦੇ ਨਾਲ 30-32 ਲੋਕ ਨਾਲ ਉਹਨਾਂ ਦੇ ਤੁਰ ਰਹੇ ਆ, ਤੁਹਾਡੇ 4-5 ਮੰਤਰੀ ਉਹਨਾਂ ਦੇ ਨਾਲ ਤੁਰ ਰਹੇ ਹੈ, ਉਹਦੇ ਬਾਰੇ ਕਿਉਂ ਨਹੀਂ ਉੱਪਰ ਜਿਹੜੀ ਤੁਹਾਡੀ ਲੀਡਰਸ਼ਿਪ ਹੈ ਉਹ ਐਕਸ਼ਨ ਲੈਂਦੀ? ਕਿਉਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ? ਕਿਉਂ ਪੰਜਾਬ ਦੇ ਲੋਕਾਂ ਦੇ ਕੋਲ ਮੁੱਦਿਆਂ ਦੀ ਗੱਲ ਨਹੀਂ ਕੀਤੀ ਜਾ ਰਹੀ? ਕਿਉਂ ਪੰਜਾਬ ਦੇ ਕੋਲ ਜਿਹੜੀ ਤੁਸੀਂ ਗੁਟਕਾ ਸਾਹਿਬ ਫੜ ਕੇ ਕਸਮਾਂ ਖਾਧੀਆਂ ਸੀਗੀਆਂ ਉਹ ਪੂਰੀਆਂ ਨਹੀਂ ਕੀਤੀਆਂ, ਉਹਨਾਂ ਬਾਰੇ ਗੱਲ ਨਹੀਂ ਕੀਤੀ ਜਾ ਰਹੀ? ਕਦੋਂ ਪੂਰੀਆਂ ਕਰੋਗੇ ਤੁਸੀਂ? ਲੋਕਾਂ ਨੂੰ ਸਿਰਫ ਔਰ ਸਿਰਫ ਉਲਝਾ ਕੇ ਰੱਖਣ ਵਾਸਤੇ ਇੱਕ ਪਾਸੇ ਨਵਜੋਤ ਸਿੱਧੂ ਖੜ੍ਹੇ ਹੋ ਗਏ, ਦੂਜੇ ਪਾਸੇ ਕੈਪਟਨ ਸਾਹਿਬ ਖੜ੍ਹੇ ਹੋ ਗਏ, ਦੋ ਤੜੇ ਬਣਾ ਕੇ ਦਿਖਾ ਤੇ ਔਰ ਲੋਕਾਂ ਨੂੰ ਬਿਜ਼ੀ ਕਰ ਲਿਆ ਵੀ ਅੱਜ ਨਵਜੋਤ ਸਿੱਧੂ ਕੀ ਕਹੂਗਾ ਤੇ ਕੱਲ੍ਹ ਕੈਪਟਨ ਹੀ ਕਹੂਗਾ ਤੇ ਪਰਸੋਂ ਰਾਵਤ ਕੀ ਕਹੂਗਾ, ਇਹ ਝੁਲਝਾ ਕੇ ਇਹਨਾਂ ਨੇ ਖੜਾ ਕਰ ਦਿੱਤਾ ਹੈਗਾ ਔਰ ਕਾਂਗਰਸ ਦਾ ਕੋਈ ਹੋਰ ਏਜੰਡਾ ਨਹੀਂ ਬਿਲਕੁਲ ਵੀ। ਭੁੱਲਰ ਸਾਹਿਬ, ਇਹ ਆਪਦੀ ਡਿਊਟੀ ਪੂਰੀ ਨਹੀਂ ਕਰਦੇ ਪਏ, ਤੁਸੀਂ ਕਰ ਲਓ, ਤੁਸੀਂ ਅਸੀਂ ਤਾਂ ਕਰ ਰਹੇ ਹਾਂ, ਅਸੀਂ ਤਾਂ ਬਾਰ ਬਾਰ ਮੰਗ ਰਹੇ ਕਿ ਤੁਸੀਂ ਜਿਹੜਾ ਗੁਟਕਾ ਸਾਹਿਬ ਚੱਕ ਕੇ ਕਸਮਾਂ ਖਾਧੀਆਂ ਸੀਗੀਆਂ ਉਹ ਕਿੱਥੇ ਨੇ? ਭੁੱਲਰ ਸਾਹਿਬ ਆ ਰਿਹਾ, ਭੁੱਲਰ ਸਾਹਿਬ ਤੁਸੀਂ ਇੱਦਾਂ ਕਰੋ ਨਾ, ਜੇ ਨਿਓਸ ਸਿੱਧੂ ਦੀ ਟਾਈਮਲਾਈਨ ਤੇ ਇਹ ਜਾ ਕੇ ਨਹੀਂ ਜਵਾਬ ਦੇ ਰਹੇ, ਤੁਸੀਂ ਦੇ ਦੋ ਜਵਾਬ ਵੀ ਭਾਈ ਇਹ ਸਮਝੌਤੇ ਰੱਦ ਨਹੀਂ ਹੋ ਸਕਦਾ, ਇਹ ਬੜੇ ਪੱਕੇ ਪੈਣੇ ਸੀ। ਗੱਲ ਸੁਣੋ ਜੀ, ਉਹ ਕਰਨ ਜੋ ਕਰਨਾ ਉਹਨਾਂ ਨੇ, ਅਸੀਂ ਕਿਉਂ ਕਿਸੇ ਸਮਝੌਤੇ ਰੱਦ ਨਹੀਂ ਹੋ ਸਕਦੇ, ਕਰ ਦੇਣ ਕਰਨੇ ਇਹਨਾਂ ਨੇ ਕਰ ਦੇਣ।
ਅਸੀਂ ਤੇ ਕਹਿੰਦੇ ਆ ਵੀ ਘੱਟੋ ਘੱਟ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਨਾ ਕਰੋ ਜਿਹੜੇ ਗੁਟਕਾ ਸਾਹਿਬ ਫੜ ਕੇ ਕਸਮਾਂ ਖਾਧੀਆਂ ਸੀ ਬੋਲੋ ਸਾਹਿਬ ਹਾਂ ਬੋਲੋ ਖੁੱਲਰ ਸਾਹਿਬ ਬੋਲੋ ਮਨੋ ਇਹ ਅਕਾਲੀ ਦਲ ਨੇ 10 ਸਾਲ ਕੀ ਕੀਤਾ ਇਹਨਾਂ ਇਹ ਆਪਣੀ ਪ੍ਰਾਪਤੀਆਂ ਗਿਣਾ ਦੇਣ ਸਵਾਏ ਮਹਾਰਾਜ ਅਸੀਂ ਚਾਹੇ ਕੁਝ ਵੀ ਨਹੀਂ ਕੀਤਾ ਸੀਗਾ ਤਣੀ ਤਣੀ ਸਰਕਾਰ ਆਈ ਖੁੱਲਰ ਸਾਹਿਬ ਖੁੱਲਰ ਸਾਹਿਬ ਖੁੱਲਰ ਸਾਹਿਬ ਖੁੱਲਰ ਸਾਹਿਬ ਖੁੱਲਰ ਸਾਹਿਬ ਖੁੱਲਰ ਸਾਹਿਬ ਇਹ ਕੋਈ ਗੱਲ ਕਰਦੇ ਹੋ ਤੁਸੀਂ ਮੈਨੂੰ ਜਵਾਬ ਦੇ ਦਿਓ ਤੁਸੀਂ ਜੋ 10 ਸਾਲ ਮੈਂ ਖੁੱਲਰ ਸਾਹਿਬ ਦੀ ਗੱਲ ਦਾ ਜਵਾਬ ਨਹੀਂ ਕੀ ਕੀਤਾ 10 ਸਾਲ ਠੀਕ ਹੈ ਖੁੱਲਰ ਸਾਹਿਬ ਕੀਤਾ ਹੁਣ ਅੱਜ ਤੁਸੀਂ ਗੱਲਾਂ ਕਰਦੇ ਹੋ ਅਸੀਂ ਖੁੱਲਰ ਸਾਹਿਬ ਠੀਕ ਠੀਕ ਹੈ ਤੁਹਾਡਾ ਆਰਗੂਮੈਂਟ ਆ ਗਿਆ ਸਰ ਜਿਹੜੇ ਪਟਵਾਰਖਾਨੇ ਜਾਂਦੇ ਹੋ ਉਹ ਵੀ ਅਸੀਂ ਬਣਾਏ ਸੀਗੇ ਜਿਨ੍ਹਾਂ ਸੜਕਾਂ ਦੇ ਰੋਡ ਦੰਦਰਾਂ ਕਰਨ ਤੁਰਦੇ ਹੋ ਅੰਮ੍ਰਿਤਸਰ ਤੱਕ ਜਾਂਦੇ ਹੋ ਉਹ ਵੀ ਸਾਡੀ ਸਰਕਾਰ ਦੇ ਟਾਈਮ ਬਣੀਆਂ ਸਾਰੀਆਂ ਤੁਸੀਂ ਆਪਣੀ ਸਰਕਾਰ ਦੇ ਟਾਈਮ ਦੀ ਇੱਕ ਉਪਲਬਧੀ ਕਰਾ ਦਿਓ ਚਲੋ ਠੀਕ ਠੀਕ ਖੁੱਲਰ ਸਾਹਿਬ ਇੱਕ ਮਿੰਟ ਖੁੱਲਰ ਸਾਹਿਬ ਸਰ ਸਵਾਲ ਇਹ ਹੈਗਾ 10 ਸਾਲ ਜਦੋਂ ਇਹਨਾਂ ਨੇ ਰਾਜ ਕੀਤਾ ਅਸੀਂ ਇਹਨਾਂ ਨੂੰ ਸਾਰੇ ਸਵਾਲ ਕੀਤੇ ਸਰ ਹੁਣ 4.5 ਸਾਲ ਤੋਂ ਤੁਹਾਡਾ ਰਾਜ ਆ ਸਰ ਹੁਣ ਵੀ ਅਕਾਲੀ ਦਲ ਨੇ ਆ ਨਹੀਂ ਕੀਤਾ ਉਹ ਨਹੀਂ ਕੀਤਾ ਤੁਸੀਂ ਇਹੀ ਗਾਣਾ ਗਾਈ ਜਾਓਗੇ ਤੁਸੀਂ ਇਹ ਗੱਲ ਫਾਲਤੂ ਇਹ ਗੁੰਮਰਾਹ ਨਾ ਕਰਨ ਚੈਨਲ ਤੇ ਬਹਿ ਕੇ ਲੋਕਾਂ ਨੂੰ ਸਾਡੇ ਕੰਮਾਂ ਦੀ ਲਿਸਟ ਦਿੰਦੇ ਇਹਨਾਂ ਨੂੰ ਗੁੰਮਰਾਹ ਤੁਸੀਂ ਕਰ ਰਹੇ ਹੋ ਖੁੱਲਰ ਸਾਹਿਬ ਗੁੰਮਰਾਹ ਤੁਸੀਂ ਕਰ ਰਹੇ ਹੋ ਲੋਕਾਂ ਨੂੰ ਚਲੋ ਮੈਂ ਚਲੋ ਤੁਹਾਨੂੰ ਨੁਕੀ ਕਰ ਕਰਕੇ ਠੀਕ ਹੈ ਮੈਂ ਤੁਹਾਨੂੰ ਨੁਕੀ ਕਰਕੇ ਗੁੰਮਰਾਹ ਤੁਸੀਂ ਲੋਕ ਕਰ ਰਹੇ ਹੋ ਇੱਕ ਮਿੰਟ ਪਲੀਜ਼ ਤੁਸੀਂ ਸਿੱਧੂ ਖੜਾ ਕੇ ਨੁਕੀ ਕਰਦਾ ਕਈ ਇਹਨਾਂ ਕੀ ਕੀਤਾ ਇੱਕ ਮਿੰਟ ਪਲੀਜ਼ ਮੈਂ ਛੋੜਾ ਹੋਰ ਬ੍ਰੇਕ ਲਵਾਂਗਾ ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ 'ਚ ਆਵਾਂਗੇ ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਮੁੱਦਾ ਸਮਝ ਆਉਣਾ ਚਾਹੀਦਾ ਮੁੱਦੇ ਪੰਜਾਬ ਦੇ ਹੈ ਕੀ ਹੈ ਇਹ ਜੇ ਇਕੱਲੀ ਚਿਹਰਿਆਂ ਦੀ ਸਿਆਸਤ ਦੇ ਨਾਲ ਪੰਜਾਬ ਦੇ ਮਸਲੇ ਹੱਲ ਹੋਣੇ ਹੁੰਦੇ ਤਾਂ ਹੁਣ ਤੱਕ ਬਹੁਤ ਚਿਰ ਦੇ ਹੋ ਚੁੱਕੇ ਹੁੰਦੇ ਕਿਉਂਕਿ ਸਾਡੇ ਅੱਗੇ ਮਸਲਾ ਇਹ ਹੈਗਾ ਸਾਡਾ ਅਰਥਚਾਰਾ ਕਿਵੇਂ ਮਜ਼ਬੂਤ ਹੋਵੇ ਸਾਡਾ ਜਿਹੜਾ ਖਜ਼ਾਨੇ 'ਤੇ ਜਿਹੜਾ ਕਰਜ਼ ਵਾਲਾ ਬੋਝ ਹੈਗਾ ਉਹ ਕਿਵੇਂ ਹਲਕਾ ਹੋਵੇ ਕਿੱਥੇ ਰਿਸੋਰਸਸ ਆ ਸਾਡੇ ਕੋਲ ਜਿਹਨਾਂ ਕੋਲ ਸਾਡੇ ਕੋਲ ਪੈਸਾ ਆਊਗਾ ਕਿਵੇਂ ਜਿਹੜੀ ਜਵਾਨੀ ਆ ਉਸ ਨੂੰ ਪ੍ਰਵਾਸ ਕਰਨ ਤੋਂ ਰੋਕਿਆ ਜਾ ਸਕਦਾ ਇਹ ਸਾਰੇ ਮਸਲੇ ਸਾਡੇ ਅੱਗੇ ਖੜੇ ਆ ਕਿਸਾਨੀ ਜਵਾਨੀ ਅਤੇ ਬੇਰੁਜ਼ਗਾਰੀ ਦੇ ਮਸਲੇ ਅਤੇ ਇਹਨਾਂ ਮਸਲਿਆਂ ਦੇ ਵਿਚਾਲੇ ਜੇ ਸਿਰਫ ਇਹੀ ਘਮਸਾਨ ਚੱਲੀ ਜਾਊਗਾ ਤਾਂ ਮੁੱਦਿਆਂ ਦੀ ਗੱਲ ਨਹੀਂ ਹੋਊਗੀ ਇਸ ਲਈ ਕੋਸ਼ਿਸ਼ ਕਰ ਰਹੇ ਹਾਂ ਅਸੀਂ ਮੁੱਦਿਆਂ ਜ਼ਿਕਰ ਹੋਵੇ ਅਤੇ ਤੁਹਾਨੂੰ ਮਹਿੰਗਾਈ ਤੋਂ ਨਜਾਤ ਮਿਲੇ ਸਸਤੀ ਬਿਜਲੀ ਮਿਲੇ ਅਸੀਂ ਇਹ ਚਾਹੁੰਦੇ ਹਾਂ ਵਾਪਸ ਆ ਰਿਹਾ ਪੰਜਾਬ 'ਚ ਮੁੱਖ ਮੰਤਰੀ ਚਿਹਰੇ ਦੇ ਘਮਸਾਨ ਵਿਚਾਲੇ ਮੁੱਦੇ ਕਿੱਥੇ ਨੇ ਉਹਨਾਂ ਮੁੱਦਿਆਂ ਦਾ ਜ਼ਿਕਰ ਕਰਕੇ ਸਮਜੀਤ ਸਿੰਘ ਇਹ ਸਾਰੀਆਂ ਪਾਰਟੀਆਂ ਜਦੋਂ ਕੈਪਟਨ ਅਮਰਿੰਦਰ ਸਿੰਘ 'ਤੇ ਅਟੈਕ ਕਰਦੀਆਂ ਨਾਲ ਨਵਜੋਤ ਸਿੰਘ ਸਿੱਧੂ ਦੇ ਵਿਰੋਧ ਵਿੱਚ ਅਟੈਕ ਕਰਦੀਆਂ ਪਈਆਂ ਪਰ ਨਾਲ ਹੀ ਜਦੋਂ ਇਹ ਗੱਲ ਕਰਦੀਆਂ ਤਾਂ ਉਦੋਂ ਇਹ ਸਵਾਲ ਖੜਾ ਕਰਦੀਆਂ ਕਿ ਜਿਵੇਂ ਕਾਂਗਰਸ ਸਰਕਾਰ ਕਰ ਰਹੀ ਹੈ ਕਾਂਗਰਸ ਦੇ ਬੁਲਾਰੇ ਕਰ ਰਹੇ ਆ ਪ੍ਰਿੰਸ ਕੁੱਲਰ ਇਹ ਕਹਿੰਦੇ ਆ ਕਿ ਅਕਾਲੀ ਦਲ ਭਾਜਪਾ ਦੀ ਸਰਕਾਰ ਨੇ ਆਹ ਨਹੀਂ ਕੀਤਾ ਗਾ 4.5 ਸਾਲ ਬਾਅਦ ਵੀ ਇਹ ਰਾਗ ਕਿਉਂ ਪ੍ਰਸਮਜੀਤ ਸਿੰਘ ਮੇਰਾ ਸਵਾਲ ਤਾਂ ਇਹ ਹੈ ਨਹੀਂ ਨਹੀਂ ਬਿਲਕੁਲ ਵਾਜਬ ਗੱਲ ਆ ਕਿ ਜਿਹੜੇ ਪੁਰਾਣੇ ਨਾਕਾਮੀਆਂ ਰਹੀਆਂ ਬੀਜੇਪੀ ਔਰ ਅਕਾਲੀ ਦਲ ਦੇ ਸਾਂਝੀ ਸਰਕਾਰ ਦੀਆਂ ਤੇ ਉਹਦੀ ਸਜ਼ਾ ਉਹਨਾਂ ਨੂੰ ਮਿਲ ਚੁੱਕੀ ਹੈ ਔਰ ਇਸੇ ਕਰਕੇ ਤੇ ਉਹ ਇੱਕ ਮੁੱਖ ਵਿਰੋਧੀ ਪਾਰਟੀ ਜੋਗੇ ਵੀ ਨਹੀਂ ਰਹੇ ਪਿਛਲੀ ਵਾਰੀ ਔਰ ਉਹ ਖਿੜੇ ਮੱਥੇ ਇਸ ਗੱਲ ਨੂੰ ਕਬੂਲ ਕਰਦੇ ਆ ਹੁਣ ਜਦੋਂ ਆਪਣਾ ਹਿਸਾਬ ਕਿਤਾਬ ਦੇਣਾ ਤਾਂ ਆਪਾਂ ਪਛਾਣ ਨੂੰ ਬਹੁਤਾ ਜਾਣ ਦੀ ਲੋੜ ਨਹੀਂ ਹੈਗੀ ਇਸੇ 5 ਸਾਲਾਂ ਦਾ ਹੀ ਲੋਕਾਂ ਨੇ ਵੀ ਮੰਗਣਾ ਵਿਰੋਧੀ ਪਾਰਟੀਆਂ ਨੇ ਵੀ ਮੰਗਣਾ ਤੇ ਉਹਦਾ ਚੰਗੀ ਗੱਲ ਆ ਕਿ ਲੋਕਾਂ ਤੇ ਵਿਰੋਧੀ ਪਾਰਟੀਆਂ ਨਾਲੋਂ ਜਿਹੜੀ ਅੰਦਰੂਨੀ ਵਿਰੋਧੀ ਧੜਾ ਆ ਉਹ ਸਭ ਨਾਲੋਂ ਜ਼ਿਆਦਾ ਮੰਗ ਰਿਹਾ ਤੇ ਪਿਛਲੇ 2.5 ਸਾਲਾਂ ਦਾ ਪ੍ਰਗਟ ਪ੍ਰੈਸ ਕਾਨਫਰੰਸਾਂ ਕਰ ਕਰਕੇ ਇਸ ਗੱਲ ਦਾ ਹਿਸਾਬ ਮੰਗ ਰਿਹਾ ਔਰ ਅਜੇ ਤੱਕ ਕੋਈ ਹਿਸਾਬ ਮਿਲਿਆ ਨਹੀਂ ਇਹ ਮੈਨੂੰ ਚੰਗਾ ਲੱਗਾ ਨਹੀਂ ਤੇ ਜੇ ਕਿਤੇ ਪਾਰਟੀ ਬਿਲਕੁਲ ਇਕੱਠੀ ਹੁੰਦੀ ਤੇ ਤੁਹਾਡਾ ਹੀ ਖਿਆਲ 360 ਰੁਪਈਏ ਕੁਇੰਟਲ ਗੰਨੇ ਦਾ ਭਾਅ ਕਿਸਾਨਾਂ ਨੂੰ ਮਿਲਣਾ ਸੀ ਕਿਤੇ 330 ਤੱਕ ਹੀ ਟੁੱਟ ਜਾਣਾ ਸੀਗਾ ਜਾਂ 325 ਤੱਕ ਇਸ ਲਈ ਜੇ ਇਹ ਰੂਲਿੰਗ ਪਾਰਟੀ ਥੋੜਾ ਕਲੀਅਰ ਕਰ ਦੋ ਤੁਹਾਨੂੰ ਇਹ ਚੰਗਾ ਲੱਗਦਾ ਕਿ ਪੰਜਾਬ ਦੇ ਮਸਲੇ ਹੱਲ ਹੋਣਗੇ ਜੇ ਕਾਂਗਰਸ ਦੇ ਵਿੱਚ ਇਹ ਜੀ ਤਰੇੜ ਹੈ ਪੰਜਾਬ ਦੇ ਮਸਲੇ ਹੱਲ ਹੋਣਗੇ ਮਸਲੇ ਦੀ ਨਹੀਂ ਹੱਲ ਗੱਲ ਕਹਿ ਰਿਹਾ ਮੈਂ ਇਹ ਕਹਿੰਦਾ ਕਿ ਜਦੋਂ ਰੂਲਿੰਗ ਪਾਰਟੀ ਆਪਸ ਵਿੱਚ ਉਹਦਾ ਇੱਕ ਧੜਾ ਉਹਨੂੰ ਕ੍ਰਿਟੀਸਾਈਜ਼ ਕਰ ਰਿਹਾ ਤੇ ਆਮ ਜਨਤਾ ਦਾ ਥੋੜਾ ਜਿਹਾ ਹੱਥ ਜ਼ਿਆਦਾ ਪੈਂਦਾ ਉਹਨਾਂ ਦਾ ਪੱਲੜਾ ਭਾਰੀ ਹੁੰਦਾ ਉਹਨਾਂ ਦੀ ਮਜ਼ਬੂਤੀ ਹੁੰਦੀ ਹੈ ਉਹ ਜਾ ਕੇ ਕਹਿੰਦੀ ਆ ਕਿ ਦੇਖੋ ਤੁਹਾਡੇ ਆਪਣੇ ਬੰਦੇ ਕਹਿ ਰਹੇ ਆ ਅਸੀਂ ਨਹੀਂ ਕਹਿ ਰਹੇ ਉਹਨਾਂ ਦਾ ਦੇਖੋ ਜਿਵੇਂ ਹੁਣ ਖੱਟੜ ਇੱਥੇ ਪ੍ਰੈਸ ਕਾਨਫਰੰਸ ਕਰਕੇ ਗਿਆ ਮਨੋਰੰਜਨ ਕਾਲੀਆ ਨੇ ਕਹਿਤਾ ਤੂੰ ਗਲਤ ਆ ਇਹ ਜਾ ਕੇ ਮਲਿਕ ਨੇ ਉੱਥੇ ਦੇ ਗਵਰਨਰ ਜਿਹੜਾ ਖੱਟੜ ਗਲਤ ਆ ਮੇਰਾ ਕਹਿਣ ਦਾ ਮਤਲਬ ਜਦੋਂ ਆਪਣੇ ਪਾਰਟੀ ਦੇ ਬੰਦੇ ਕਹਿੰਦੇ ਆ ਤੇ ਜਿਹੜੀਆਂ ਵਿਰੋਧੀ ਧਿਰਾਂ ਜਾਂ ਆਮ ਜਨਤਾ ਆ ਉਹ ਸਸ਼ਕਤ ਹੋ ਕੇ ਆਪਣੀ ਗੱਲ ਨੂੰ ਧੜੱਲੇ ਨਾਲ ਰੱਖ ਕੇ ਮਨਵਾਉਣ ਚ ਕਾਬਿਲ ਹੁੰਦੀਆਂ ਰਸਮਜੀਤ ਸਿੰਘ ਤੁਸੀਂ ਇਸ ਨੂੰ ਇੰਟਰਨਲ ਡੈਮੋਕ੍ਰੇਸੀ ਮੰਨਦੇ ਹੋ ਆ ਮੇਰਾ ਖਿਆਲ ਹੈ ਕਿ ਆਮ ਜਨਤਾ ਨੂੰ ਜਦੋਂ ਜ਼ਿਆਦਾ ਸਪੇਸ ਮਿਲਦੀ ਆ ਗੱਲ ਰੱਖਣ ਦੀ ਤੇ ਮਜ਼ਬੂਤੀ ਮਿਲਦੀ ਆ ਮੈਂ ਉਹਨੂੰ ਸਮਝਦਾ ਕਿ ਡੈਮੋਕ੍ਰੇਸੀ ਉਹਦੇ ਨਾਲ ਮਜ਼ਬੂਤ ਹੁੰਦੀ ਹੈ ਅਬਾਬ ਸਿੰਘ ਗਰੇਵਾਲ ਤੁਸੀਂ ਇਹ ਗੱਲ ਨੂੰ ਐਡਮਿਟ ਕਰਦੇ ਹੋ ਜਾਂ ਇੱਕ ਵਿਰੋਧੀ ਧਿਰ ਵਜੋਂ ਤੁਸੀਂ ਸਿਰਫ ਵਿਰੋਧ ਕਰਨਾ ਕਿ ਉਸ ਸਿੱਧੂ ਵੀ ਡਰਾਮੇ ਕਰਦੇ ਪਏ ਆ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਕੀਤਾ ਨਹੀਂਗਾ ਅਬਾਬ ਗਰੇਵਾਲ ਇੰਟਰਨਲ ਡੈਮੋਕ੍ਰੇਸੀ ਨੂੰ ਮਜ਼ਬੂਤੀ ਮਿਲਦੀ ਆ ਲੋਕ ਹਿੱਤਾਂ ਦੀ ਗੱਲ ਹੋ ਰਹੀ ਹੈ ਅਬਾਬ ਗਰੇਵਾਲ ਸਰ ਲੋਕ ਹਿੱਤਾਂ ਦੀ ਗੱਲ ਜ਼ਰੂਰ ਕਰਨੀ ਚਾਹੀਦੀ ਹੈ
ਪਰ ਲੋਕਾਂ ਨੂੰ ਸਾਈਡ ਟ੍ਰੈਕ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਆਪਾਂ ਮਾਫੀਆ ਦਾ ਵੀ ਰੌਲਾ ਪਾ ਰਹੇ ਸੀ। ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਪੰਜਾਬ ਦੀ ਧਰਤੀ ਤੇ ਹਵਾ ਤੇ ਪਾਣੀ ਜ਼ਹਿਰੀਲਾ ਹੋ ਰਿਹਾ। ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਆਪਣੀ ਸਭ ਤੋਂ ਵੱਧ ਅਨਇੰਪਲੋਇਮੈਂਟ ਹੈ। ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਸਭ ਤੋਂ ਵੱਧ ਆਪਣੇ ਬੱਚੇ ਬਾਹਰ ਜਾ ਰਹੇ ਹੈ। ਸੋ ਸਾਡੀ ਬੇਨਤੀ ਇਹ ਹੈ ਕਿ ਰੱਬ ਦਾ ਵਾਸਤਾ ਹੈ, ਆਪਾਂ ਆਪਣੀ ਕਿਸਾਨੀ ਨੂੰ, ਆਪਣੀ ਜਵਾਨੀ ਨੂੰ, ਆਪਣੀ ਧਰਤੀ ਨੂੰ ਸੋਹਣੇ ਬਣਾਉਣ ਵੱਲ ਕੰਮ ਕਦਮ ਚੱਕੀਏ। ਆਪਾਂ ਸਾਈਡ ਟ੍ਰੈਕ ਨਾ ਕਰੀਏ, ਆਪਾਂ ਮਾਫੀਆਂ ਦੇ ਮੂਹਰੇ ਗੋਡੇ ਨਾ ਟੇਕੀਏ ਤੇ ਸਰਕਾਰ ਦਾ ਜੋ ਫੰਕਸ਼ਨ ਹੁੰਦਾ ਹੈ ਆਪਣੇ ਲੋਕਾਂ ਨੂੰ ਇੱਕ ਬਿਹਤਰ ਜ਼ਿੰਦਗੀ ਦੇਣਾ, ਇੱਕ ਬਿਹਤਰ ਹੈਲਥ ਕੇਅਰ ਦੇਣਾ। ਅਹਿਬਾਬ ਗਰੇਵਾਲ ਤੁਸੀਂ ਬਹੁਤ ਸੋਹਣੀਆਂ ਗੱਲਾਂ ਕਰ ਰਹੇ ਅਹਿਬਾਬ ਗਰੇਵਾਲ। ਫਿਰ ਇੱਕ ਤੁਸੀਂ ਚੁਣੋ ਨਾ, ਰਸਤਾ ਚੁਣੋ। ਜੇ ਨਵਜੋਤ ਸਿੰਘ ਸਿੱਧੂ ਜੇ ਮੁੱਦੇ ਚੱਕਦੇ ਨੇ, ਉਸ ਸਿੱਧੂ ਦੇ ਮਗਰ ਹੋ ਲਓ। ਜੇ ਕੈਪਟਨ ਅਮਰਿੰਦਰ ਸਿੰਘ ਮੁੱਦੇ ਹੱਲ ਕਰੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਮਗਰ ਹੋ ਲਓ। ਜੇ ਪੰਜਾਬ ਦੇ ਲੋਕਾਂ ਦੀ ਗੱਲ ਹੈ, ਦੋਨੋਂ ਨਹੀਂ ਕਰੇ ਤਾਂ ਪੰਜਾਬ ਦੇ ਲੋਕਾਂ ਦੇ ਹੋ ਲਓ। ਸਰ ਕਿਸੇ ਪਾਸੇ ਸਟੈਂਡ ਕਰੋ ਨਾ ਸਰ, ਆਪਾਂ ਵਿਰੋਧ ਕਰਨ ਲਈ ਵਿਰੋਧ ਕਰਦੇ ਪਏ ਹਾਂ। ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਠੋਕ ਕੇ ਖੜੇ ਹਾਂ ਕਿ ਇਹ ਕਰਦੇ ਨੇ ਗੱਲਾਂ। ਅਸੀਂ ਮੁੱਦੇ ਲਿਆ ਰਹੇ ਹਾਂ, ਅਸੀਂ ਵਾਈਸ ਤੇ ਕਿਸਾਨਾਂ ਨੇ ਤਾਂ ਲੱਡੂ ਖੜਾਏ ਆ। ਅਸੀਂ ਰਾਤ ਮਨਜੀਤ ਸਿੰਘ ਜੀ ਪਲੀਜ਼ ਮੈਨੂੰ ਗੱਲ ਪੂਰੀ ਕਰਨ ਦਿਓ, ਮੈਨੂੰ ਪਤਾ ਤੁਹਾਡਾ ਸੌਫਟ ਕਾਰਨਰ ਹੈ ਪ੍ਰਗਟ ਸਿੰਘ ਲਈ। ਅਸੀਂ ਜਿਹੜੀ ਗੱਲ ਕਰ ਰਹੇ ਹਾਂ, ਅਸੀਂ ਕਿਸਾਨੀ ਨੂੰ ਇਸ ਦਲਦਲ ਚੋਂ ਕੱਢਣ ਦਾ ਵੀ ਰਾਈਟ ਪੇਪਰ ਲਿਆਵਾਂਗੇ, ਅਸੀਂ ਪੰਜਾਬ ਨੂੰ ਅੱਗੇ ਲਿਜਾਣ ਦਾ ਵੀ ਰਾਈਟ ਪੇਪਰ ਲਿਆਵਾਂਗੇ ਤੇ ਅਸੀਂ ਉੱਤੇ ਕੰਮ ਕਰਾਂਗੇ। ਇਹਨਾਂ ਦੇ ਮਗਰ ਵੀ ਹੋਣਾ, ਲੋਕਾਂ ਨੇ ਉਹਦਾ ਦੇਖ। ਚਲੋ ਠੀਕ ਹੈ। ਪ੍ਰਗਟ ਸਿੰਘ ਦੇ ਮੁੱਦਿਆਂ ਨਾਲ ਤੁਹਾਡਾ ਸੌਫਟ ਕਾਰਨਰ ਹੈਗਾ ਕਿ ਨਹੀਂ? ਨੇ ਉਸ ਸਿੱਧੂ ਦੇ ਮੁੱਦਿਆਂ ਨਾਲ ਤੁਹਾਡਾ ਸੌਫਟ ਕਾਰਨਰ ਹੈਗਾ ਕਿ ਨਹੀਂ? ਸਾਡਾ ਪੰਜਾਬ ਦੇ ਮੁੱਦਿਆਂ ਨਾਲ ਸੌਫਟ ਕਾਰਨਰ ਹੈ ਤੇ ਜਿਉਂ ਸਾਡੀ ਲਾਈਨ ਪੈਰਟ ਕਰਦੇ ਆ ਫਿਰ ਮੱਥੇ। ਚਲੋ ਹਾਂ ਮਿਸਟਰ ਭੁੱਲਰ, ਲਾਸਟ ਮਿੰਟ ਪਲੀਜ਼। ਦੇਖੋ ਇਸ ਤਰ੍ਹਾਂ ਹੈਗਾ ਕਿ ਇਹ ਦੋਨੋਂ ਪਾਰਟੀਆਂ ਨੇ, ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਅੱਜ ਕਾਂਗਰਸ ਹੈ, ਇਹ ਦੋਨੋਂ ਨੇ ਇੱਕ ਤੇ ਆਪਣੇ ਘਰ 'ਚ ਉਲਝੇ ਹੋਏ ਨੇ ਤੇ ਬਾਕੀ ਜਨਤਾ ਨੂੰ ਉਲਝਾਇਆ ਹੋਇਆ, ਪੰਜਾਬ ਦੇ ਲੋਕਾਂ ਨੂੰ ਉਲਝਾਇਆ। ਨਹੀਂ ਸਾਡੇ ਇਹ ਕੋਈ ਉਲਝਣ ਨਹੀਂ ਪਈ ਹੈਗੀ, ਅਸੀਂ ਅੱਜ ਹਰ ਕਾਰਨਰ ਜਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਜਿਹੜੇ ਸਾਡੇ ਪ੍ਰਧਾਨ ਨੇ, ਅੱਜ ਉਹ 100 ਦਿਨਾਂ ਦੇ ਦੌਰੇ ਉੱਤੇ ਆਏ, 100 ਦਿਨਾਂ ਦੇ ਦੌਰੇ ਉੱਤੇ ਚੱਲ ਰਹੇ ਨੇ, ਅੱਜ ਅਸੀਂ ਰੈਲੀਆਂ ਕਰ ਰਹੇ ਹਾਂ, ਲੋਕਾਂ ਦਾ ਕਈ ਪਹੁੰਚ ਕਰ ਰਹੇ ਹਾਂ, ਲੋਕਾਂ ਦੇ ਵਿੱਚ ਆਏ ਗੱਲ ਕਰ ਰਹੇ ਹਾਂ। ਇਹ ਤਾਂ ਆਪਣੇ ਘਰ 'ਚ ਹੀ ਬਾਹਰ ਨਹੀਂ ਨਿਕਲੇ, ਆਪਣੇ ਘਰ ਦੀ ਲੜਾਈ ਦੇ ਵਿੱਚ ਹੀ ਇਹਨਾਂ ਦੇ ਫਿਰਦੇ ਨੇ ਦੋਵੇਂ ਪਾਸੇ। ਠੀਕ ਹੈ ਪ੍ਰਿੰਸ ਗੋਲਰ ਸਾਹਿਬ, ਲਾਸਟ ਕਮੈਂਟ ਸਰ ਤੁਹਾਡਾ, ਇਹ ਇਸ ਉਲਝਣ ਚੋਂ ਬਾਹਰ ਆਓ ਤੇ ਪੰਜਾਬ ਦੇ ਮੁੱਦੇ ਹੱਲ ਕਰੋ। ਖੁੱਲਰ ਸਾਹਿਬ, ਮੇਰੀ ਕੇਪੀ ਜੀ ਕਿੰਨੀ ਕੀ ਬੇਨਤੀ ਆ, ਤੁਸੀਂ ਕਿਹਾ ਕਿ 10 ਸਾਲ ਪ੍ਰੋਫੈਸਰ ਸਾਹਿਬ ਨੇ ਕਿਹਾ ਵੀ 10 ਸਾਲ ਉਹਨਾਂ ਨੂੰ ਲੋਕਾਂ ਨੇ ਜਵਾਬ ਦਿੱਤਾ, ਮੈਂ ਕੰਪੈਰੀਜ਼ਨ ਕਰਨ ਦੀ ਗੱਲ ਕਰ ਰਿਹਾ ਕਿ ਇਹ ਕ੍ਰਿਟਿਸਾਈਜ਼ ਤਦ ਕਰਨ ਜੇ ਇਹਨਾਂ ਸਾਡੇ ਮੁਤਾਬਕ ਕੰਮ ਕੀਤੇ ਹੋਣ, ਇਹਨਾਂ ਦੇ 10 ਸਾਲ ਔਰ ਸਾਡੇ 4 ਸਾਲ। ਅਸੀਂ ਬਿਲਕੁਲ ਤੁਹਾਡੇ ਮੁਤਾਬਕ ਕੰਮ ਨਹੀਂ ਕੀਤੇ, ਅਸੀਂ 4.5 ਸਾਲ ਤੁਹਾਨੂੰ ਲੁੱਟਿਆ ਨਹੀਂ, ਅੱਜ ਮਾਈਨਿੰਗ ਜੋ ਤੁਸੀਂ ਲੁੱਟਿਆ, ਸ਼ਰਾਬ ਮਾਫੀਆ ਜੋ ਤੁਹਾਡਾ ਹੈਗਾ, ਜਿਸ ਤਰ੍ਹਾਂ ਤੁਸੀਂ ਇੰਜੈਕਸ਼ਨ ਵੇਚਦੇ ਨਹੀਂ, ਉਹ ਨਹੀਂ ਕੰਮ ਕੀਤੇ ਕੁਲਰ ਸਾਹਿਬ, ਜਿਹੜਾ ਤੁਸੀਂ ਕੀਤੇ ਲੋਕ ਮਰ ਰਹੇ ਸੀਗੇ, ਆਕਸੀਜਨ ਦੇ ਸਿਲੰਡਰ ਵੇਚ ਰਹੇ ਸੀਗੇ, ਲੋਕ ਮਰ ਰਹੇ ਸੀਗੇ, ਤੁਸੀਂ ਵੈਂਟੀਲੇਟਰ ਅੰਦਰ ਦੱਬ ਕੇ ਰੱਖੇ ਹੋਏ ਸੀਗੇ, ਲੋਕ ਮਰ ਰਹੇ ਸੀਗੇ, ਤੁਹਾਡਾ ਜਿਹੜਾ ਮੈਡੀਕਲ ਕੁਲਰ ਸਾਹਿਬ, ਇੱਕ ਮਿੰਟ ਪਲੀਜ਼, ਕੁਲਰ ਸਾਹਿਬ ਜਿਹੜਾ ਤੁਹਾਡਾ ਮੰਤਰੀ ਇੰਜੈਕਸ਼ਨ ਵੇਚ ਰਹੇ ਸੀਗੇ, ਸਾਹਿਬ ਇੱਕ ਕੁਲਰ ਸਾਹਿਬ ਇੱਕ ਮਿੰਟ ਪਲੀਜ਼, ਇੱਕ ਮਿੰਟ ਕੁਲਰ ਸਾਹਿਬ ਇੱਕ ਮਿੰਟ ਪਲੀਜ਼, ਕੁਲਰ ਸਾਹਿਬ ਪਲੀਜ਼, ਕੁਲਰ ਸਾਹਿਬ ਪਲੀਜ਼, ਫੈਲੋਸ਼ਿਪ ਖਾ ਗਏ ਕੁਲਰ ਸਾਹਿਬ, ਪਲੀਜ਼ ਕੁਲਰ ਸਾਹਿਬ ਪਲੀਜ਼, ਤੁਹਾਡਾ ਮੰਤਰੀ ਅੱਜ ਵੀ ਬੈਠਾ ਹੋਇਆ ਕੁਲਰ ਸਾਹਿਬ, ਕੁਲਰ ਸਾਹਿਬ ਪਲੀਜ਼, ਇਸ ਕੋਲ ਇੱਕ ਮਿੰਟ, ਇੱਕ ਮਿੰਟ, ਇੱਕ ਸਕਾਲਰਸ਼ਿਪ ਵਾਲਾ ਮੁੱਦਾ ਬਹੁਤ ਵੱਡਾ ਕੁਲਰ ਸਾਹਿਬ, ਤੁਹਾਡੀ ਪਿਛਲੀ ਸਰਕਾਰ ਦੇ ਸਵਾਲ ਉੱਠ ਕੇ। ਕੁਲਰ ਸਾਹਿਬ ਇੱਕ ਮਿੰਟ, ਕੁਲਰ ਸਾਹਿਬ ਮੈਂ ਲਾਸਟ ਸਵਾਲ ਤੁਹਾਡੇ ਤੋਂ ਲੈ ਰਿਹਾ, ਬੇਅਦਬੀ ਵਾਲਾ ਮੁੱਦਾ ਹੋਵੇ ਚਾਹੇ ਪੀਪੀ ਵਾਲਾ ਮੁੱਦਾ ਹੋਵੇ, ਸਰ ਅਕਾਲੀ ਦਲ ਤੁਹਾਨੂੰ ਰੋਕ ਰਿਹਾ ਹਜੇ ਵੀ ਇਹਨੂੰ ਹੱਲ ਕਰਨ ਦੇ ਵਿੱਚ? ਨਵਜੋਤ ਸਿੰਘ ਸਿੱਧੂ ਵੀ ਪੰਜਾਬ ਦੇ ਹਿੱਤਾਂ ਲਈ ਕੰਮ ਕਰ ਰਿਹਾ, ਅਸੀਂ ਸਾਰੇ ਇਕਜੁੱਟ ਹੋਏ, ਕੋਈ ਧੜੇਬਾਜ਼ੀ ਨਹੀਂ ਹੈਗੀ, ਸਿਰਫ ਤੁਸੀਂ ਓਪਨਲੀ ਸਿੱਧੂ ਸਾਹਿਬ ਨੂੰ ਇਹ ਕਿਉਂ ਨਹੀਂ ਕਹਿ ਪਾ ਰਹੇ ਕਿ ਸਿੱਧੂ ਸਾਹਿਬ ਆਓ ਬੈਠੋ ਡਿਨਰ, ਜੇ ਤੁਸੀਂ ਬਾਕੀਆਂ ਨਾਲ ਕਰ ਲਿਆ ਤੁਹਾਡੇ ਨਾਲ ਵੀ ਕਰਦੇ ਹਾਂ, ਆਪਾਂ ਬਹਿ ਕੇ ਪੰਜਾਬ ਦੇ ਮਸਲੇ ਹੱਲ ਕਰਦੇ ਹਾਂ, ਮੀਡੀਆ ਵਿੱਚ ਨਾ ਜਾਓ, ਮਸਲੇ ਹੱਲ ਆਪਾਂ ਕਰਾਂਗੇ, ਇਜਲਾਸ ਸੱਦਾਂਗੇ 5-7 ਦਿਨਾਂ ਦਾ, ਪੀਪੀਏ ਜਿੱਥੇ ਤੱਕ ਰੱਦ ਹੁੰਦੇ ਹੋਏ ਲੀਗਲ ਸਲਾਹ ਲੈ ਕੇ ਉਹ ਵੀ ਕਰਾਂਗੇ, ਸਾਰੇ ਮਸਲੇ ਨਿਬੇੜੋ ਨਾ ਸਰ। ਖੁੱਲਰ ਸਾਹਿਬ ਮੈਨੂੰ ਰੋਜ਼ ਡਿਬੇਟ ਕਰਨੀ ਪੈ ਰਹੀ ਸਰ, ਜਿਹੜਾ ਕੋਈ ਇੱਕ ਕੇਪੀ ਜੀ ਜਿਹੜਾ ਕੋਈ ਫੈਸਲਾ ਹੁੰਦਾ ਨਾ ਸਰਕਾਰ ਦਾ, ਉਹਦੀ ਕਾਪੀ ਪ੍ਰਧਾਨ ਨੂੰ ਵੀ ਜਾਂਦੀ ਆ, ਉਹਨਾਂ ਨੂੰ ਇੰਟੀਮੇਟ ਕੀਤਾ ਜਾਂਦਾ ਵਾ। ਸਰਕਾਰ ਦਾ ਇੱਕ ਸਿਸਟਮ ਹੈ, ਤਾਲਮੇਲ ਕਮੇਟੀ ਬਣੀ ਆ, 2 ਤਰੀਕ ਨੂੰ ਬੈਠਕ ਆ ਉਹਦੀ ਸੀਐਮ ਸਾਹਿਬ ਦੀ ਅਗਵਾਈ 'ਚ, ਸੋ ਸਾਰੀਆਂ ਗੱਲਾਂ ਨਵਜੋਤ ਸਿੰਘ ਸਿੱਧੂ ਜੀ ਦੇ ਧਿਆਨ 'ਚ ਨੇ, ਕੋਈ ਐਸੀ ਗੱਲ ਨਹੀਂ ਹੈ, ਸਾਰੇ ਕੰਮ ਹੋ ਰਹੇ ਨੇ। ਸਿੱਧੂ ਸਾਹਿਬ ਫਿਰ ਕਿਉਂ ਵੀਡੀਓ ਪਾਉਂਦੇ ਆ? ਖੁੱਲਰ ਸਾਹਿਬ ਸਿੱਧੂ ਸਾਹਿਬ ਕਿਉਂ ਵੀਡੀਓ ਪਾਉਂਦੇ ਆ? ਪ੍ਰਗਟ ਸਿੰਘ ਕਿਉਂ ਮੀਡੀਆ 'ਚ ਬਿਆਨ ਦਿੰਦੇ ਆ? ਫਿਰ ਦੇਖੋ ਉਹਦੇ ਤੇ ਹਰੀਸ਼ ਰਾਵਤ ਜੀ ਨੇ ਵੀ ਕਿਹਾ ਕਿ ਪੁਰਾਣੀਆਂ ਆਦਤਾਂ ਨੇ ਉਹਨੂੰ ਟਾਈਮ ਲੱਗਦਾ ਠੀਕ ਹੁੰਦੇ ਆ, ਹੋ ਜਾਂਦੀਆਂ ਠੀਕ ਹੋ ਜਾਂਦੀਆਂ। ਓਕੇ ਓਕੇ ਚਲੋ ਠੀਕ ਚਲੋ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਧੰਨਵਾਦ। ਪੁਰਾਣੀ ਮੰਗਦੇ ਆ ਜੀ 7525 ਦਾ 6535 ਮੰਗਦੇ ਆ। ਚਲੋ ਬਹੁਤ ਧੰਨਵਾਦ ਅਹਿਬਾਬ ਗਰੇਵਾਲ ਤੁਹਾਡਾ, ਪ੍ਰਿੰਸ ਕੁਲਰ ਤੁਹਾਡਾ, ਹਰਜੀਤ ਭੁੱਲਰ ਤੁਹਾਡਾ, ਬਹੁਤ ਧੰਨਵਾਦ ਸਮਜੀਤ ਸਿੰਘ ਤੁਹਾਡਾ, ਬਹੁਤ ਧੰਨਵਾਦ 2022 ਲਈ ਕੈਪਟਨ ਵਾਲਾ ਕਮਸਾਨ ਕਿਉਂ ਅਸੀਂ ਇਹ ਸਵਾਲ ਕੀਤਾ।
ये सियासी धिरां कि तुहाडे मुद्दे भुल ना जाण, इसलिए असं याद कराने लई बैठे हाँ। ये आपस में चाहे मुद्दों के सहारे कुर्सी लई लड़ाई लड़ते पे है, पर जे तुहाडी आवाज़ की गल करते पे है फिर तुहाडे मुद्दे चुकना भी साडा फर्ज है, तो असीं उह फर्ज निभाउण की कोशिश में लगे हुए। बहुत धन्यवाद।